अभी आपको इंटरप्रिटेशन का मीनिंग समझ में आया क्या होता है? हाँ जी रिस्पॉन्ड करो बेटे। हाँ जी मैम आ गई। हाँ जी BLLB बोलो बेटे। देखो तुम कितने भी डाउट आ रहा है तो मेनु दसो। समझ आया इंटरप्रिटेशन का मीनिंग की होता है? BLLB कोई रिप्लाई नहीं कर रहा। अच्छा पहले तो मैं एक चीज क्लियर करता बेटे, ठीक है? देखो कोविड की सिचुएशन नु देखते हुए हो सकता है हुन जो थोड़ी ऑनलाइन क्लासेस लग रही हैं नहीं, बट जो थोड़े एग्जाम होने ने एट द टाइम ऑफ एग्जाम ये जरूरी नहीं है, ठीक है, कि ऑनलाइन ही होवे। हो सकता है उन तक सिचुएशन सेट हो गई होवे, बिल्कुल क्लासेस भी लग गई होन पूरियां, ठीक है, आप कुछ कह नहीं सकते, ठीक है। अगर ऑनलाइन एग्जाम होंगे ने, पिछली बार भी जिम्मे दिते होंगे ना कि MCQs के थ्रू पेपर हो जाते हैं जेडे, है ना, उस भुलेखे विच तुसी नहीं रहना, थोरा स्टडी करनी है, ठीक है, ताकि तुसी अगर रिटन एग्जाम भी होन तां तुसी इजीली लिख सको। हुण तां देखो आपां घरे बैठे हैं, रजाइयां च बैठे हैं, चाहे जिन्नी मर्जी ठंड है, आपां ने किते जाना नहीं, एटलीस्ट आपां समझ सकते हैं, रिप्लाई कर, ठीक है ना। BLLB नो रिप्लाई बेटे, दसो तुहानूं समझ आया? बोलो कोई कनेक्टिविटी इशू है, कोई नेटवर्क का इशू है? अच्छा एटलीस्ट आई एम ऑडिबल, सुन रहे हो मेनू? मैम एम आई ऑडिबल? यस। हेलो। हां जी गुरप्रताप, यस यू आर ऑडिबल। मैम एम आई ऑडिबल? यस बेटा, यस बोलो। हेलो मैम, मेरी आवाज आ रही है? आ रही है बेटे, आ रही है, बोलो तो सही। उन्होंने नहीं बात सुननी। मैडम तो आड़ी आवाज नहीं सुन रही जी, आपा उन्होंने आवाज सुन रही है जी। मैम उनको बोलो कि लेफ्ट कर दे, फिर यहाँ पे ऐड करे, फिर उनको अपनी आवाज नहीं सुन रही, उनकी आवाज हमें हम सबको सुन रही है। ओके नहीं मैम को तो सुन रही होगी ना हमारी आवाज? हाँ मुझे मुझे सुन रही है, आप सबकी आवाज सुन रही है। नहीं वो उसने लेफ्ट कर दिया होगी ना, उनके नेट वो लेफ्ट करे ना फिर आए, फिर हो जाएगा। मैम आप तो अच्छा पढ़ाते हो बेटे, मेरे पढ़ाने या ना पढ़ाने से कोई फर्क नहीं पड़ता, आप लोगों को समझ में आना चाहिए सबसे बड़ी बात। नहीं नहीं समझ आ रहा है मैम, जैसे आपने ये बताया ना मीनिंग इंटरप्रिटेशन का, समझ आ रहा है। अच्छा उनको ना कोई मैसेज कर दो, मैसेज ये ग्रुप में कैसे ड्रॉप होता है मुझे इतना नहीं आता ये। मैम एक्चुअली ना उनका BLLB वाला ग्रुप है ना, तो हमारे पास ज्वाइनिंग नहीं है, हम तो LLB के हैं। ग्रुप में नहीं ऐसे ये नहीं होता, ये चैट में करते हैं, यो कुछ है नहीं इसमें ऑप्शन, इतना तो मैम ऑप्शन तो है तो उनको। लेकिन अगर हां मैम अगर वो प्रेजेंट होंगे ना इस ग्रुप इसमें तो फिर अब लेफ्ट कर गए मैम, अदरवाइज नहीं दिखेगा। आप तीन लोगों के अलावा पांच लोग और हैं? हां जी देखो मैं देखता हूं इनसे पूछ लेते हैं। मैसेज कर दो कि लेफ्ट करके दोबारा ज्वाइन कर लें। वैसे मैम BLLB के तीन बच्चे हैं, उनको आप बोलो ना, उनको सुनाई देगा, फिर वो अपने आप कर देंगे अपने फ्रेंड्स को। ओके हां जी BLLB अगर कोई इशू आ रहा है, कोई नेटवर्क इशू आ रहा है, तो आप लेफ्ट करके दोबारा ज्वाइन करो बेटे,
क्योंकि मुझे आप लोगों की आवाज सुनाई नहीं दे रही किसी की। वैभव बेटा के टू टू आज ने हाँ जी बीएलएलबी नाउ रिप्लाई। हाँ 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 मैं तो बंद हूँ। हाँ जी मैम आ रही है बेटा आवाज। मेरी बच्ची होना उसे। हाँ जी मैम आ रही है। इधर गोरी तल ठीक है। हाँ शिवानी कोई प्रॉब्लम बेटे तूने तो इंटरप्रेशन ना दी समझ आया समझ आया। हाँ जी मैम। हाँ बेटा रिप्लाई करो किससे तुम्हें लगता है कि तुम्हें नहीं समझ आ रहा। मैंने मैंने बार बार तो मैं तुम्हें 10 बार की 50 बार दसा पर मैंने बोल बोल के एटलीस्ट एक बार दसो मैम तुम्हें नहीं आया। तुम मैम नेटवर्क इशू सीगा मैं मैसेज कुछ आया ठीक है ना कह दो लेफ्ट करके ज्वाइन कर लेगी दोबारा। हाँ जी मैम मैं करती हूँ। चलो स्टार्ट करिए फिर आप ठीक है। चलो समझ आया इंटरप्रिटेशन की हुंदा है कि कुछ वर्ड्स नू उना दा मीनिंग देना ठीक है कि उना दा असली मीनिंग की आप लवांगे ठीक है। जिवें ओ देखो उरे लिखा है कि किसे मीनिंग नू ज्यादा एक्सप्लेन करना हो सकता है एक्सपाउंड करना हो सकता है या उस तो अपने की अंडरस्टैंड करना है या उस नू ट्रांसलेट करना हो सकता है ते ए सब की हुंदा ए अकॉर्डिंगली करतियां ने कोर्स। हेलो मैम। हाँ जी हाँ बेटा मैम ने इशू का मैसेज आया कि आई नहीं हो रही क्लास। जान बेटे उधर फिर कोई नेटवर्क इशू होएगा ओके है ना क्योंकि बाकी तो सब भी ज्वाइन हो रही है आवाज भी सबनों आ रही है। हाँ जी ठीक है। तो इंटरप्रिटेशन की होगी चाहे किसी वर्ड्स उन्होंने मीनिंग देना है उन्हें एक्सप्लेन करना है ठीक है या ट्रांसलेट करना है तो ये सारा काम कौन करता है कोर्स करदियां ने ठीक है। तो अपने उनके डिस्क्रिप्शन नाल नहीं करदियां अपनी मनमर्जी नहीं चलाउंदियां कोर्स उन्होंने की देखना होंगे कि उस एक्ट नू जिहड़ा बनाया गया है ना उसके पिछे लेजिस्लेचर का जिहड़ा इंटेंशन की थी ठीक है वो पार्लियामेंट है वो की कहना चाह रही है उस वर्डिंग के थ्रू ठीक है। पहला उसनों वो समझिया जाता है कोर्स वो वर्डिंग नू समझदियां ने ते फिर उसनु एक एप्रोप्रिएट मीनिंग है ना एक ढुकवा मीनिंग है जेड़ा ओहो उना वर्ड्स नु दिता जांदा ठीक है। इनू कहंदे ने इंटरप्रिटेशन ते इंटरप्रिटेशन है जेड़ी ओहो किसी भी डॉक्यूमेंट दी हो सकदी है ठीक है। जिवें ठीक है स्टैट्यूट्स हो गए कोई भी डॉक्यूमेंट हो गया स्टैट्यूट ਦੇ ਵਿੱਚ ਆਪਾਂ ਨੂੰ ਪਤਾ ਹੈ ਕੋਈ ਵੀ ਲਾਅ ਸਟੈਟਿਊਟ ਆਪਾਂ ਕਹਿੰਦੇ ਆ ਜਿਹੜਾ ਲੈਜਿਸਲੇਚਰ ਜਿਹੜੀ ਅਨੈਕਟ ਕਰਦੀ ਆ ਹਨਾ ਉਹ ਲਾਅ ਹੋ ਗਿਆ ਹਨਾ ਆਰਡੀਨੈਂਸਿਸ ਹੋ ਗਏ ਬਾਇ ਲਾਅਸ ਹੋ ਗਏ ਠੀਕ ਹੈ ਇਹ ਸਟੈਟਿਊਟ ਦੀ ਡੈਫੀਨੇਸ਼ਨ ਦੇ ਅੰਦਰ ਆਉਂਦੇ ਨੇ। ਇਸ ਤੋਂ ਇਲਾਵਾ ਕੋਈ ਵੀ ਡਾਕੂਮੈਂਟ ਹੋ ਸਕਦਾ ਹੈ ਹਨਾ ਤੇ ਕੋਈ ਵੀ ਇਨਸਟਰੂਮੈਂਟ ਹੋ ਸਕਦਾ ਹੈ ਚਾਹੇ ਉਹ ਡੀਡਸ ਹੋ ਗਿਆ ਜਿਵੇਂ ਗਿਫਟ ਡੀਡ ਵਗੈਰਾ ਹੁੰਦੀ ਹੈ ਜਾਂ ਹੋਰ ਡੀਡਸ ਹੋ ਗਈਆਂ ਚੈੱਕ ਬੌਂਡਸ ਹਨਾ ਇਹਨਾਂ ਵਿੱਚ ਕੋਈ ਵੀ ਵਰਡਿੰਗ ਅਗਰ ਡੀਡ ਕੀਤੀ ਗਈ ਹੈ ਤਾਂ ਉਹਨਾਂ ਦੀ ਇੰਟਰਪ੍ਰੀਟੇਸ਼ਨ ਕੀਤੀ ਜਾਂਦੀ ਆ ਪਰ ਉਰੇ ਜਿਹੜਾ ਆਪਾਂ ਨੇ ਪੜ੍ਹਨਾ ਹੈ ਤੁਹਾਡੇ ਸਿਲੇਬਸ ਦੇ ਵਿੱਚ ਪੜ੍ਹਨਾ ਹੈ ਠੀਕ ਹੈ। ਇਹ ਤਾਂ ਸੀਗਾ ਸਿਰਫ ਇੰਟਰਪ੍ਰੀਟੇਸ਼ਨ ਦੀ ਇਹ ਜੋ ਆਏ ਲਿਖਿਆ ਨਾ ਇਹ ਇੰਟਰਪ੍ਰੀਟੇਸ਼ਨ ਦਾ ਮੀਨਿੰਗ ਹੈ ਇੰਟਰਪ੍ਰੀਟੇਸ਼ਨ ਕਹਿੰਦੇ ਕਿਹਨੂੰ ਨੇ ਠੀਕ ਹੈ ਤੇ ਕੌਣ ਕਰਦਾ ਹੈ ਜੁਡੀਸ਼ਰੀ ਕਰਦੀ ਹੈ ਉਹਦਾ ਸਹੀ ਮੀਨਿੰਗ ਪਤਾ ਕਰਨ ਵਾਸਤੇ ਠੀਕ ਹੈ ਐਂਡ ਲੈਜਿਸਲੇਚਰ ਦੀ ਉਸ ਐਕਟ ਨੂੰ ਬਣਾਉਣ ਪਿੱਛੇ ਟਰੂ ਇੰਟੈਂਸ਼ਨ ਕੀ ਸੀ। ਜਦੋਂ ਇਹ ਜਾਣ ਲੈਂਦੇ ਹਾਂ ਆਪਾਂ ਤਾਂ ਆਪਾਂ ਉਸਦੀ ਕੋਰਸ ਨੇ ਜਿਹੜੀਆਂ ਉਹ ਇੰਟਰਪ੍ਰੀਟ ਅਕੋਰਡਿੰਗਲੀ ਕਰ ਦਿੱਤੀਆਂ ਨੇ ਤੇ ਜਿਹੜੀ ਇੰਟਰਪ੍ਰੀਟੇਸ਼ਨ ਹੈ ਜਿਹੜੀ ਉਹ ਕਿਸੇ ਵੀ ਡਾਕੂਮੈਂਟ ਦੀ ਹੋ ਸਕਦੀ ਹੈ ਪਰ ਜਿਹੜਾ ਆਪਾਂ ਉਰੇ ਪੜ੍ਹਨਾ ਹੈ ਉਹ ਆਪਾਂ ਕੀ ਪੜ੍ਹਨਾ ਹੈ ਓਨਲੀ ਸਟੈਚੂਟਸ ਠੀਕ ਹੈ। ਆਪਣਾ ਨਾਮ ਉਹਦਾ ਕੀ ਹੈ ਇੰਟਰਪ੍ਰੀਟੇਸ਼ਨ ਆਫ ਸਟੈਚੂਟਸ ਤੁਹਾਡੇ ਸਬਜੈਕਟ ਦਾ ਨਾਮ ਹੈ ਇੰਟਰਪ੍ਰੀਟੇਸ਼ਨ ਆਫ ਸਟੈਚੂਟਸ ਠੀਕ ਹੈ ਤੇ ਸਟੈਚੂਟਸ ਤੋਂ ਆਪਾਂ ਨੇ ਕੀ ਮੀਨਿੰਗ ਲੈਣਾ ਹੈ ਸਟੈਚੂਟਸ ਕਿਹਨੂੰ ਕਹਿੰਦੇ ਨੇ ਠੀਕ ਹੈ। ਹੁਣ ਆਪਾਂ ਇਸ ਦੀ ਡੈਫੀਨੇਸ਼ਨ ਦੇ ਉੱਤੇ ਆਵਾਂਗੇ ਪਹਿਲਾਂ
ਠੀਕ ਹੈ ਬਾਕੀ ਅੱਗੇ ਚੱਲਣ ਨਾਲੋਂ ਸਭ ਤੋਂ ਪਹਿਲਾਂ ਇਹੀ ਸਮਝਾਂਗੇ ਕਿ ਸਟੈਟਿਊਟ ਹੁੰਦਾ ਕੀ ਹੁੰਦਾ ਜਿਸ ਨੂੰ ਲਾਅ ਲੈਜਿਸਲੇਚਰ ਹੈ ਜਿਹੜੀ ਉਹ ਇਨੈਕਟ ਕਰਦੀ ਹੈ ਅੱਛਾ ਇਸ ਤੋਂ ਇਲਾਵਾ ਸਟੈਟਿਊਟ ਦੇ ਵਿੱਚ ਆਰਡੀਨੈਂਸ ਠੀਕ ਹੈ ਆਰਡੀਨੈਂਸ ਵੀ ਆਉਂਦੇ ਨੇ ਆਰਡੀਨੈਂਸ ਕੌਣ ਇਸ਼ੂ ਕਰਦਾ ਜਾਂ ਤਾਂ ਪ੍ਰੈਜ਼ੀਡੈਂਟ ਇਸ਼ੂ ਕਰਦਾ ਜਾਂ ਫਿਰ ਗਵਰਨਰ ਇਸ਼ੂ ਕਰਦਾ ਠੀਕ ਹੈ ਸਟੇਟਸ ਦੇ ਵਿੱਚ ਗਵਰਨਰ ਤੇ ਸੈਂਟਰ ਦੇ ਵਿੱਚ ਪ੍ਰੈਜ਼ੀਡੈਂਟ ਕਰਦਾ ਤੇ ਜਿਹੜੇ ਆਰਡੀਨੈਂਸ ਇਸ਼ੂ ਹੁੰਦੇ ਨੇ ਉਹ ਕਦੋਂ ਇਸ਼ੂ ਹੁੰਦੇ ਨੇ ਜਦੋਂ ਪਾਰਲੀਮੈਂਟ ਸੈਸ਼ਨ ਦੇ ਵਿੱਚ ਨਹੀਂ ਹੁੰਦੀ ਠੀਕ ਹੈ ਜਦੋਂ ਪਾਰਲੀਮੈਂਟ ਦਾ ਸੈਸ਼ਨ ਚੱਲ ਨਹੀਂ ਰਿਹਾ ਹੁੰਦਾ ਤੁਹਾਨੂੰ ਇਹ ਕਿੱਸਾ ਪਤਾ ਹੀ ਹੈ ਨਾ ਕਿ ਪਾਰਲੀਮੈਂਟ ਸੈਸ਼ਨ ਦੇ ਵਿੱਚ ਵਰਕ ਕਰਦੀ ਹੈ ਕਿੰਨੇ ਸੈਸ਼ਨ ਹੁੰਦੇ ਨੇ ਕੱਲ੍ਹ ਤੁਸੀਂ ਇਹ ਮੈਨੂੰ ਦੱਸਣਾ ਕਿ ਪਾਰਲੀਮੈਂਟ ਦੇ ਕਿਹੜੇ ਕਿਹੜੇ ਸੈਸ਼ਨ ਹੁੰਦੇ ਨੇ ਤੇ ਕਿਹੜੇ ਕਿਹੜੇ ਮੰਥ ਦੇ ਵਿੱਚ ਉਹ ਸਟਾਰਟ ਹੁੰਦੇ ਨੇ ਠੀਕ ਹੈ ਕੱਲ ਦਾ ਕੰਮ ਨੋਟ ਕਰੋ ਤੁਸੀਂ ਆਪਣਾ ਕੱਲ ਨੂੰ ਮੈਨੂੰ ਇਹ ਚਾਹੀਦਾ ਹੈ ਕਿ ਤੁਸੀਂ ਪਤਾ ਕਰਕੇ ਆਓ ਕਿ ਪਾਰਲੀਮੈਂਟ ਦੇ ਕਿਹੜੇ ਕਿਹੜੇ ਸੈਸ਼ਨ ਠੀਕ ਹੈ ਇਹ ਤੁਹਾਡੀ ਐਡੀਸ਼ਨਲ ਨੌਲੇਜ ਹੋਏਗੀ ਆਲਰੇਡੀ ਤੁਸੀਂ ਇਹ ਪੜ੍ਹ ਚੁੱਕੇ ਹੋ ਕਨਸਟੀਟਿਊਸ਼ਨ ਦੇ ਵਿੱਚ ਪਰ ਪਤਾ ਮੈਨੂੰ ਲੱਗਦਾ ਸ਼ਾਇਦ ਪਤਾ ਕਿਸੇ ਨੂੰ ਨਹੀਂ ਹੋਣਾ ਚਲੋ ਤਾਂ ਜਿਹੜੀ ਪਾਰਲੀਮੈਂਟ ਹੈ ਉਹ ਕੀ ਹੈ ਸੈਸ਼ਨ ਦੀ ਕੰਮ ਕਰਦੀ ਹੈ ਰਿਕਾਰਡਿੰਗ ਇਹਨਾਂ ਦੇ ਪੜੇ ਸੀਗੇ ਸ਼ਾਇਦ ਯਾਦ ਨਹੀਂ ਹੈ ਪੂਰਾ ਤੇ ਇਹੀ ਕੰਮ ਹੈ ਨਾ ਆਪਣਾ ਹੈ ਨਾ ਰਿਵਾਈਜ਼ ਹੋ ਜਾਏਗਾ ਇਹ ਕੱਲ ਨੂੰ ਦੱਸਣਾ ਠੀਕ ਹੈ ਤੇ ਜਿਹੜੇ ਵਿਦ ਇਨ ਸੈਸ਼ਨ ਠੀਕ ਹੈ ਪਾਰਲੀਮੈਂਟ ਦੋ ਸੈਸ਼ਨਸ ਹੁੰਦੇ ਨੇ ਪਾਰਲੀਮੈਂਟ ਦੇ ਕਿਹੜੇ ਕਿਹੜੇ ਬੇਟੇ ਇੱਕ ਵਿੰਟਰ ਸੈਸ਼ਨ ਹੁੰਦਾ ਇੱਕ ਇਹਨਾਂ ਦਾ ਸਮਰ ਸੈਸ਼ਨ ਹੁੰਦਾ ਜਿਹਦੇ ਵਿੱਚ ਬਿਟਵੀਨ 6 ਮੰਥਸ ਤੋਂ ਵੱਧ ਦਾ ਗੈਪ ਨਹੀਂ ਹੋਣਾ ਚਾਹੀਦਾ ਹੈਗਾ ਆਪ ਕਿਸੇ ਵੀ ਸੈਸ਼ਨ ਦੇ ਵਿੱਚ ਨਹੀਂ ਹੋਣਾ ਚਾਹੀਦਾ ਪਰ ਸੈਸ਼ਨ ਦੋ ਨਹੀਂ ਹੁੰਦੇ ਦੋ ਤੋਂ ਵੱਧ ਹੁੰਦੇ ਨੇ ਹੁਣੇ ਕਿੰਨੇ ਹੁੰਦੇ ਨੇ ਤੁਸੀਂ ਪਤਾ ਕਰਕੇ ਆਣਾ ਠੀਕ ਹੈ ਆਪਾਂ ਅੱਧੀ ਅੱਧੀ ਅਧੂਰੀ ਨੌਲੇਜ ਆਪਾਂ ਲੈਣੀ ਤਾਂ ਜਦੋਂ ਤੁਸੀਂ ਕਹਿੰਦੇ ਹੁੰਦੀ ਆ ਕਿ ਅਗਲੇ ਦਿਨ ਮੈਨੂੰ ਦੱਸੋ ਪਤਾ ਕਰਕੇ ਆਓ ਫਿਰ ਦੱਸੋ ਠੀਕ ਹੈ ਕਿਹੜੇ ਕਿਹੜੇ ਮੰਥ ਵਿੱਚ ਕਦੋਂ ਕਿਹੜਾ ਸੈਸ਼ਨ ਸਟਾਰਟ ਹੁੰਦਾ ਇਹ ਵੀ ਪਤਾ ਕਰਕੇ ਆਣਾ ਤੇ ਜਦੋਂ ਦੇਖੋ ਜਦੋਂ ਪਾਰਲੀਮੈਂਟ ਸੈਸ਼ਨ ਚੱਲੀ ਹੈ ਕੱਢਿਓ ਦਾ ਆਰਡੀਨੈਂਸ ਹੀ ਚੁੱਕ ਦੇ ਠੀਕ ਹੈ ਪਾਰਲੀਮੈਂਟ ਦੇ ਕਿੰਨੇ ਸੈਸ਼ਨ ਹੁੰਦੇ ਨੇ ਕਿਹੜਾ ਕਿਹੜਾ ਪੀਰੀਅਡ ਹੁੰਦਾ ਕਦੋਂ ਕਦੋਂ ਲੱਗਦੇ ਨੇ ਤਾਂ ਉੱਥੇ ਕੀ ਆ ਐਗਜ਼ੀਕਿਊਟਿਵ ਦੇ ਮੈਂਬਰ ਸੈਸ਼ਨ ਕਿੰਨੇ ਹੁੰਦੇ ਨੇ ਆਰਡੀਨੈਂਸ ਇਸ਼ੂ ਕਰਵਾ ਲੈਂਦੇ ਨੇ ਕਿਹੜੇ ਕਿਹੜੇ ਟਾਈਮ ਲੱਗਦੇ ਨੇ ਤੇ ਉਦੋਂ ਕੀ ਹੁੰਦਾ ਜਿਹੜਾ ਆਰਡੀਨੈਂਸ ਇਸ਼ੂ ਹੁੰਦਾ ਉਹਦਾ ਸੇਮ ਇਫੈਕਟ ਹੁੰਦਾ ਜੋ ਇੱਕ ਪਾਰਲੀਮੈਂਟ ਦੁਆਰਾ ਬਣਾਏ ਗਏ ਲਾਅ ਦਾ ਠੀਕ ਹੈ ਸੇਮ ਇਫੈਕਟ ਹੋਏਗਾ ਪਰ ਜਿਹੜੇ ਆਰਡੀਨੈਂਸ ਹੁੰਦੇ ਨੇ ਉਹ ਟੈਂਪਰੇਰੀ ਬੇਸਿਸ ਤੇ ਹੁੰਦੇ ਠੀਕ ਹੈ ਉਹਨਾਂ ਦੀ ਲਾਈਫ ਹੈ ਜਿਹੜੀ ਉਹ ਬਹੁਤ ਸ਼ਾਰਟ ਹੁੰਦੀ ਹੈ ਠੀਕ ਹੈ ਜਦੋਂ ਪਾਰਲੀਮੈਂਟ ਸੈਸ਼ਨ ਦੇ ਵਿੱਚ ਆ ਜਾਂਦੀ ਹੈ ਤਾਂ ਇਹ ਆਰਡੀਨੈਂਸ ਜਿਹੜੇ ਆਪਣੇ ਆਪ ਲੈਪਸ ਹੋ ਜਾਂਦੇ ਨੇ ਜਾਂ ਫਿਰ ਅਗਰ ਤਾਂ ਪਾਰਲੀਮੈਂਟ ਐਕਸ਼ਨ ਲੈ ਲੈਂਦੀ ਆ ਠੀਕ ਹੈ ਉਹਨਾਂ ਆਰਡੀਨੈਂਸ ਦੇ ਉੱਤੇ ਕੋਈ ਲਾਅ ਬਣਾ ਦਿੰਦੀ ਹੈ ਫਿਰ ਤਾਂ ਚਲੋ ਠੀਕ ਹੈ ਲਾਅ ਹੀ ਬਣ ਜਾਂਦਾ ਹੈ ਅਗਰ ਨਹੀਂ ਬਣਦਾ ਤਾਂ ਜਿਹੜਾ ਆਰਡੀਨੈਂਸ ਹੈ ਉਹ ਠੀਕ ਹੈ ਤਾਂ ਉਹ ਕੀ ਹੈ ਆਪਣੀ ਜਦੋਂ ਟਾਈਮ ਲਿਮਿਟ ਉਹਦੀ ਖਤਮ ਹੋ ਜਾਂਦੀ ਹੈ ਉਦੋਂ ਲੈਪਸ ਹੋ ਜਾਂਦਾ ਹੈ ਜਾਂ ਫਿਰ ਜਦੋਂ ਪਾਰਲੀਮੈਂਟ ਨੇ 1.5 ਮਹੀਨੇ ਦੇ ਅੰਦਰ ਅੰਦਰ ਉਸ ਆਰਡੀਨੈਂਸ ਦੇ ਉੱਤੇ ਲਾਅ ਬਣਾਉਣਾ ਹੁੰਦਾ ਹੈ ਠੀਕ ਹੈ ਅਗਰ ਤਾਂ ਉਹ ਲਾਅ ਬਣ ਜਾਂਦਾ ਤਾਂ ਠੀਕ ਹੈ ਨਹੀਂ ਤਾਂ ਉਹ ਕੀ ਹੈ ਆਰਡੀਨੈਂਸ ਕੀ ਹੈ ਖਤਮ ਹੋ ਜਾਏਗਾ ਆਟੋਮੈਟਿਕਲੀ ਖਤਮ ਹੋ ਜਾਏਗਾ ਆਫਟਰ 1.5 ਮੰਥ ਠੀਕ ਹੈ ਪਰ ਕਈ ਵਾਰ ਕੀ ਹੁੰਦਾ ਕਿਸੇ ਟੈਕਨੀਕੈਲਿਟੀਜ਼ ਦੇ ਕਰਕੇ ਪਾਰਲੀਮੈਂਟ ਹੈ ਜਿਹੜੀ ਉਹ ਲਾਅ ਨੂੰ ਨਾ ਉਸ ਆਰਡੀਨੈਂਸ ਦੇ ਉੱਤੇ ਲਾਅ ਨੂੰ ਬਣਾ ਨਹੀਂ ਪਾਉਂਦੀ ਕੋਈ ਵੀ ਰੀਜ਼ਨ ਹੋ ਸਕਦਾ ਠੀਕ ਹੈ ਕਿ ਲਾਅ ਜਾਂ ਤਾਂ ਜਾਂ ਇਹ ਹੋ ਸਕਦਾ ਕਿ ਲਾਅ ਜ਼ਰੂਰੀ ਹੈ ਪਰ ਉਹ ਦੋਨੋਂ ਸੈਸ਼ਨ ਦੇ ਵਿੱਚ ਪਾਸ ਨਹੀਂ ਹੋ ਰਿਹਾ ਠੀਕ ਹੈ ਵੋਟਿੰਗ ਨਹੀਂ ਉਹਨੂੰ ਉਨੀ ਮਿਲ ਰਹੀ ਤਾਂ ਕੀ ਹੈ ਆਰਡੀਨੈਂਸ ਹੈ ਜਿਹੜਾ ਉਹ ਦੁਬਾਰਾ ਪ੍ਰੋਮਲੀਗੇਟ ਹੋ ਜਾਏਗਾ ਠੀਕ ਹੈ ਮਤਲਬ ਉਸਨੂੰ ਉਸ ਇਫੈਕਟ ਨੂੰ ਉਸ ਲਾਅ ਦੇ ਇਫੈਕਟ ਨੂੰ ਕੰਟੀਨਿਊ ਰੱਖਣ ਲਈ ਆਰਡੀਨੈਂਸ ਹੈ ਜਿਹੜਾ ਉਹ ਦੁਬਾਰਾ ਰੀਇਸ਼ੂ ਹੋਏਗਾ ਠੀਕ ਹੈ ਤੇ ਆਰਡੀਨੈਂਸ ਕਿੰਨੀ ਵਾਰ ਰੀਇਸ਼ੂ ਹੋ ਸਕਦਾ ਹੈ ਸਿਰਫ 3 ਵਾਰ ਤੋਂ ਜ਼ਿਆਦਾ ਨਹੀਂ ਹੋ ਸਕਦਾ ਠੀਕ ਹੈ ਇਨ ਬਿਟਵੀਨ ਪਾਰਲੀਮੈਂਟ ਨੂੰ ਅਗਰ ਉਹਦੇ ਉੱਤੇ ਚੁੱਕੇ ਤਾਂ ਕਿਸੇ ਨਾ ਕਿਸੇ ਤਰੀਕੇ ਨਾਲ ਉਹਦੇ ਉੱਤੇ ਲਾਅ ਲੈ ਕੇ ਆਉਣਾ ਹੀ ਪਵੇਗਾ ਠੀਕ ਹੈ ਕਲੀਅਰ ਕਲੀਅਰ ਹੈ ਜੀ ਹਨਾ ਇਹ ਤੁਹਾਡਾ ਹੋ ਗਿਆ ਜੋ ਆਪਾਂ ਨੇ ਪੜ੍ਹਨਾ ਸਟੈਚੂਟ ਹੋ ਗਏ ਆਰਡੀਨੈਂਸ ਜਾਂ ਬਾਇਲੋਜ ਜਿਹੜੇ ਜਿਹਨਾਂ ਦਾ ਇਫੈਕਟ ਇੱਕ ਤਰੀਕੇ ਨਾਲ ਆਰਟੀਕਲ 13 ਦੇ ਵਿੱਚ ਦਿੱਤਾ ਗਿਆ ਹੁਣ ਆਰਟੀਕਲ 13 ਸਭ ਨੂੰ ਪਤਾ ਕੀ ਹੈ ਹਾਂਜੀ ਆਰਟੀਕਲ 13 ਪਤਾ ਸਭ ਨੂੰ ਕੀ ਹੈ ਆਰਟੀਕਲ 13 13 ਕਿੰਨਾ ਹੁੰਦਾ ਦੱਸੋ ਬੇਟੇ ਕੀ ਹੈ ਆਰਟੀਕਲ 13 ਕਿੰਨਾ ਹੁੰਦਾ ਪੰਜਾਬੀ ਚ 13 ਕੀ ਹੁੰਦਾ
मैम आर्टिकल वही है फंडामेंटल राइट्स द डेरोगेशन ऑफ फंडामेंटल राइट्स आर्टिकल 13 वेरी वेरी इंपॉर्टेंट आर्टिकल आर्टिकल 13 ਦੇ ਵਿੱਚ ਲਾਅ ਨੂੰ ਡਿਫਾਈਨ ਕੀਤਾ ਗਿਆ ਠੀਕ ਹੈ ਆਰਟੀਕਲ 13 ਦੇ ਵਿੱਚ ਲਾਅ ਨੂੰ ਲਾਅ ਦੀ ਡੈਫੀਨੇਸ਼ਨ ਦਿੱਤੀ ਗਈ ਹੈ ਵੇਟ ਘਰੇ ਬੈਠੀ ਹੈ ਘਰੇ ਬੈਠੀ ਮਨਾ ਜਦੋਂ ਤੁਸੀਂ ਸਟੈਚੂਟ ਦੀ ਮੀਨਿੰਗ ਦੇਣੀ ਹੈ ਤਾਂ ਉਹਦੇ ਵਿੱਚ ਤੁਸੀਂ ਨੇ ਆਰਟੀਕਲ 13 ਰੂਲ ਮੈਂਸ਼ਨ ਕਰਨਾ ਹੈ ਠੀਕ ਹੈ ਕਿਉਂਕਿ ਆਪਾਂ ਨੇ ਸਟੈਚੂਟ ਦਾ ਕੀ ਮਤਲਬ ਲੈਣਾ ਹੈ ਲਾਅ ਠੀਕ ਹੈ ਸਟੈਚੂਟ ਤੋਂ ਮਤਲਬ ਆਪਾਂ ਨੇ ਲਾਅ ਲੈਣਾ ਹੈ ਤੇ ਉਹ ਕਿਹੜਾ ਲਾਅ ਹੋਏਗਾ ਜੋ ਆਰਟੀਕਲ 13 ਦੇ ਵਿੱਚ ਦੱਸਿਆ ਗਿਆ ਠੀਕ ਹੈ ਤੇ ਲਾਅ ਕਿਹੜਾ ਹੁੰਦਾ ਹੈ ਮਤਲਬ ਇਹਦੇ ਵਿੱਚ ਕੋਈ ਪਾਰਟਿਕੂਲਰਲੀ ਉਹ ਚੀਜ਼ ਡਿਫਾਈਨ ਨਹੀਂ ਕੀਤੀ ਗਈ ਠੀਕ ਹੈ ਐਸ ਅਰਥ ਲਾਅ ਦੀ ਡੈਫੀਨੇਸ਼ਨ ਨਹੀਂ ਕੀਤੀ ਗਈ ਉਹ ਦੱਸਿਆ ਗਿਆ ਦੇਖੋ ਜਿਹੜਾ 3/3 ਕਲੋਜ਼ ਹੈ ਜਿਹੜੀ ਹੈ ਨਾ ਇਹਦੇ ਵਿੱਚ ਕੀ ਕੀ ਹੈ ਆਰਡੀਨੈਂਸ ਆਰਡਰ ਬਾਇਲਾਅ ਰੂਲ ਰੈਗੂਲੇਸ਼ਨਸ ਮੋਟਿਵ ਔਰ ਯੂਸੇਜ ਠੀਕ ਹੈ ਹੈਵਿੰਗ ਇਨ ਦਾ ਟੈਰੀਟਰੀ ਆਫ ਇੰਡੀਆ ਠੀਕ ਹੈ ਦਾ ਫੋਰਸ ਆਫ ਲਾਅ ਠੀਕ ਹੈ ਜਿਹਦੇ ਵਿੱਚ ਲਾਅ ਦੀ ਬਾਈਂਡਿੰਗ ਨੇਚਰ ਹੁੰਦੀ ਹੈ ਠੀਕ ਹੈ ਤਾਂ ਉਹ ਕੀ ਹੁੰਦਾ ਉਹ ਲਾਅ ਦੀ ਡੈਫੀਨੇਸ਼ਨ ਦੇ ਅੰਦਰ ਆਉਂਦੇ ਨੇ ਠੀਕ ਹੈ ਆਰਡੀਨੈਂਸ ਆਰਡਰ ਕੋਡ ਜਿਹੜੇ ਆਰਡਰ ਵਗੈਰਾ ਇਸ਼ੂ ਕਰਦੇ ਆ ਠੀਕ ਹੈ ਬਾਇਲਾਅ ਹੋ ਗਏ ਰੂਲਸ ਹੋ ਗਏ ਠੀਕ ਹੈ ਰੂਲਸ ਪਤਾ ਨਾ ਜਿਹੜੀ ਪਾਰਲੀਮੈਂਟ ਹੈ ਐਕਟ ਇਕੱਲੇ ਐਕਟ ਨਹੀਂ ਬਣਾਉਂਦੀ ਹੈਗੀ ਐਕਟ ਤੋਂ ਇਲਾਵਾ ਮਤਲਬ ਐਕਟ ਹੀ ਹੋ ਜਾਂਦੇ ਨੇ ਉਹ ਵੀ ਉਹ ਕਿਤੇ ਨਾ ਕਿਤੇ ਐਕਟ ਨੂੰ ਡਿਫਾਈਨ ਕਰਨ ਲਈ ਸਪੈਸ਼ਲੀ ਰੂਲਸ ਵੀ ਨਿਕਲਦੇ ਨੇ ਠੀਕ ਹੈ ਰੂਲਸ ਵੀ ਬਣਾਏ ਜਾਂਦੇ ਨੇ ਰੈਗੂਲੇਸ਼ਨ ਵੀ ਬਣਾਏ ਜਾਂਦੇ ਨੇ ਕੋਈ ਨੋਟੀਫਿਕੇਸ਼ਨ ਵੀ ਹੁੰਦੇ ਨੇ ਜਿਹੜੇ ਉਹ ਇਸ਼ੂ ਕੀਤੇ ਜਾਂਦੇ ਨੇ ਉਹਨਾਂ ਸਭ ਦਾ ਕੀ ਹੈ ਇੰਟਰਪ੍ਰੀਟੇਸ਼ਨ ਹੈ ਅਗਰ ਕੋਈ ਡਾਊਟ ਹੁੰਦਾ ਉਹਦੇ ਵਿੱਚ ਤਾਂ ਉਹ ਫੋਰਸ ਕਰਦੀਆਂ ਨੇ ਤੇ ਕੋਈ ਵੀ ਲਾਅ ਹੈ ਠੀਕ ਹੈ ਆਰਟੀਕਲ 13 ਕੀ ਕਹਿੰਦਾ ਕਿ ਕੋਈ ਵੀ ਲਾਅ ਇਸ ਤਰੀਕੇ ਦਾ ਨਹੀਂ ਹੋਊਗਾ ਜੋ ਫੰਡਾਮੈਂਟਲ ਰਾਈਟਸ ਦੇ ਅਗੇਂਸਟ ਹੋਏਗਾ ਤੇ ਜੋ ਲਾਅ ਫੰਡਾਮੈਂਟਲ ਰਾਈਟਸ ਨੂੰ ਇਨਫ੍ਰਿੰਜ ਕਰਦਾ ਉਹਨਾਂ ਦਾ ਵਾਇਲੇਸ਼ਨ ਕਰਦਾ ਤਾਂ ਉਹ ਲਾਅ ਕੀ ਹੋਏਗਾ ਵੋਇਡ ਹੋ ਜਾਏਗਾ ਅੱਛਾ ਆਪਾਂ ਇਹਦੇ ਵਿੱਚ ਇਹ ਥੋੜਾ ਜਿਹਾ ਐਡੀਸ਼ਨਲ ਚਲੇ ਜਾਂਦੇ ਆ ਆਪਾਂ ਮਾੜਾ ਜਿਹਾ ਆਪਾਂ ਇਹਦੇ ਵਿੱਚ ਕਿਹੜੇ ਕਿਹੜੇ ਡਾਕਟ੍ਰਿਨਸ ਪੜ੍ਹਦੇ ਆ ਆਰਟੀਕਲ 13 ਦੇ ਵਿੱਚ ਹੈਗਾ ਛੋਟਾ ਜਿਹਾ ਆਰਟੀਕਲ ਹੈ ਦੇਖੋ ਠੀਕ ਹੈ ਫੋਰ ਕਲੋਜ਼ਸ ਨੇ ਪਰ ਇਹ ਬਹੁਤ ਹੀ ਇੰਪੋਰਟੈਂਟ ਆਰਟੀਕਲ ਹੈ ਤੇ ਆਪਣੇ ਵਰਡਿੰਗ ਦੇ ਅੰਦਰ ਇਹਦੇ ਵਿੱਚ ਬਹੁਤ ਕੁਝ ਕਿਹਾ ਗਿਆ ਹੁਣ ਦੇਖੋ ਇਸੇ ਇੰਟਰਪ੍ਰੀਟੇਸ਼ਨ ਦੇ ਵਿੱਚ ਆਰਟੀਕਲ 13 ਨੂੰ ਇੱਕ ਤਰੀਕੇ ਨਾਲ ਇੰਟਰਪ੍ਰੀਟ ਅੱਗੇ ਫਰਦਰ ਕੀਤਾ ਗਿਆ ਕੀ ਹੈ ਕਿਹੜੇ ਕਿਹੜੇ ਡਾਕਟ੍ਰਿਨਸ ਇਹਦੇ ਵਿੱਚ ਸ਼ਾਮਿਲ ਨੇ ਇਸ ਆਰਟੀਕਲ ਦੇ ਵਿੱਚ ਦੱਸ ਸਕਦੇ ਕੋਈ ਅੱਛਾ ਡਾਕਟ੍ਰਿਨ ਆਫ ਸੇਵਰੇਬਿਲਿਟੀ ਜਾਂ ਸੈਪਰੇਬਿਲਿਟੀ ਸੁਣਿਆ ਹੋਏਗਾ ਡਾਕਟ੍ਰਿਨ ਆਫ ਐਕਲਿਪਸ ਡਾਕਟ੍ਰਿਨ ਆਫ ਵੇਵਰ ਸੁਣੇ ਹੋਣਗੇ ਪੜ੍ਹੇ ਹੋਣਗੇ ਹਾਂਜੀ ਪੜ੍ਹੇ ਨੇ ਦੱਸੋ ਬੱਚੇ ਨਹੀਂ ਐਮ ਆਈ ਆਡੀਬਲ ਹਾਂਜੀ ਹਾਂਜੀ ਦੱਸੋ ਫਿਰ ਕਿਹੜੇ ਕਿਹੜੇ ਡਾਕਟ੍ਰਿਨਸ ਨੇ ਇਹਦੇ ਵਿੱਚ ਮੈਂ ਤੁਹਾਨੂੰ ਦੱਸ ਵੀ ਦਿੱਤਾ ਤੇ ਉਹ ਪੜ੍ਹੇ ਆ ਤੁਸੀਂ ਇਹਦੇ ਵਿੱਚ ਕਿ ਨਹੀਂ ਪੜ੍ਹੇ ਨਾ ਜੀ ਪੜ੍ਹੇ ਨਹੀਂ ਚਲੋ ਕੱਲ ਦਾ ਕੰਮ ਇੱਕ ਹੋਰ ਨੋਟ ਕਰੋ ਠੀਕ ਹੈ ਇੱਕ ਡਾਕਟਰ ਮੈਂ ਦੱਸਾਂਗੀ ਦੋ ਤੁਸੀਂ ਪਤਾ ਕਰਕੇ ਆਣੇ ਨੇ ਕਿੰਨੇ ਤਿੰਨ ਨੇ ਇਹ ਚ ਹਾਂਜੀ ਤਿੰਨ ਡਾਕਟਰ ਨੇ ਇਹਦੇ ਵਿੱਚ ਕੰਮ ਕਰਦੇ ਨੇ ਇੱਕ ਡਾਕਟਰ ਡੈਫੀਨੇਸ਼ਨ ਦੇ ਅੰਦਰ ਠੀਕ ਹੈ ਸਿਰਫ ਇੰਨੀ ਕੁ ਚੀਜ਼ ਹੈ ਨਾ ਜਿਹੜੀ ਹੈ ਕਿ ਕੋਈ ਵੀ ਲਾਅ ਫੰਡਾਮੈਂਟਲ ਰਾਈਟਸ ਦੇ ਅਗੇਂਸਟ ਨਹੀਂ ਹੋਏਗਾ ਠੀਕ ਹੈ ਇਹਦੇ ਉੱਤੇ ਤਿੰਨ ਡਾਕਟਰ ਨੇ ਡਾਕਟ੍ਰਿਨ ਆਫ ਸੈਪਰੇਬਿਲਿਟੀ ਇਹ ਤੁਹਾਨੂੰ ਮੈਂ ਹੁਣੇ ਦੱਸਾਂਗੀ ਠੀਕ ਹੈ ਡਾਕਟ੍ਰਿਨ ਆਫ ਵੇਵਰ ਤੇ ਡਾਕਟ੍ਰਿਨ ਆਫ ਐਕਲਿਪਸ ਇਹ ਦੋ ਠੀਕ ਹੈ ਠੀਕ ਹੈ ਇਹ ਦੇਖ ਕੇ ਆਣਾ ਮੀਨਿੰਗ ਕੱਲ ਮੈਂ ਪੁੱਛਾਂਗੀ ਜਰੂਰ ਚਲੋ ਡਾਕਟ੍ਰਿਨ ਆਫ ਸੈਪਰੇਬਿਲਿਟੀ ਕੀ ਹੁੰਦਾ ਦੇਖੋ ਕੋਈ ਲਾਅ ਬਣ ਜਾਂਦਾ ਹੈ ਠੀਕ ਹੈ ਹੋ ਸਕਦਾ ਉਹ ਪੂਰਾ ਦਾ ਪੂਰਾ ਫੰਡਾਮੈਂਟਲ ਰਾਈਟਸ ਦੇ ਅਗੇਂਸਟ ਹੋਵੇ ਹੋ ਸਕਦਾ
ਉਹਦੇ ਵਿੱਚੋਂ ਉਹਦਾ ਕੋਈ ਪਾਰਟ ਫੰਡਾਮੈਂਟਲ ਰਾਈਟਸ ਦੇ ਅੰਦਰ ਮੰਨ ਲਓ ਕੋਈ ਫੰਡਾਮੈਂਟਲ ਕੋਈ ਐਕਟ ਹੈ ਉਹਦਾ ਕੋਈ ਸੈਕਸ਼ਨ ਠੀਕ ਹੈ ਫੰਡਾਮੈਂਟਲ ਰਾਈਟਸ ਦਾ ਵਾਇਲੇਸ਼ਨ ਦਾ ਪੂਰਾ ਐਕਟ ਨਹੀਂ ਕਰ ਰਿਹਾ ਫੰਡਾਮੈਂਟਲ ਰਾਈਟਸ ਦਾ ਸਿਰਫ ਇੱਕ ਸੈਕਸ਼ਨ ਵਾਇਲੇਸ਼ਨ ਹੋ ਰਿਹਾ ਠੀਕ ਹੈ ਤਾਂ ਉੱਥੇ ਕੀ ਆ ਕੋਰਟਸ ਕੀ ਕਰਦੀਆਂ ਨੇ ਤਾਂ ਅਗਰ ਉਸ ਇਕੱਲੇ ਸੈਕਸ਼ਨ ਨੂੰ ਠੀਕ ਹੈ ਡਿਲੀਟ ਕਰਨ ਨਾਲ ਓਮਿਟ ਕਰਨ ਨਾਲ ਰਿਪੀਲ ਕਰਨ ਨਾਲ ਪੂਰੇ ਐਕਟ ਤੇ ਕੋਈ ਫਰਕ ਨਹੀਂ ਪੈ ਰਿਹਾ ਤਾਂ ਸਿਰਫ ਓਨਾ ਹੀ ਸੈਕਸ਼ਨ ਹੈ ਜਿਹੜਾ ਇੱਕ ਹੈ ਚਾਹੇ ਦੋ ਨੇ ਜਾਂ ਕੁਝ ਪਾਰਟ ਹੈ ਹਨਾ ਸਿਰਫ ਓਨਾ ਹੀ ਪਾਰਟ ਸੈਪਰੇਟ ਕਰ ਦਿੱਤਾ ਜਾਏਗਾ ਐਕਟ ਦੇ ਵਿੱਚੋਂ ਠੀਕ ਹੈ ਅਗਰ ਸੈਪਰੇਟ ਨਹੀਂ ਹੋ ਰਿਹਾ ਉਹਨਾਂ ਸੈਕਸ਼ਨ ਨੂੰ ਉਹ ਇੰਨੇ ਇੰਪੋਰਟੈਂਟ ਨਹੀਂ ਜਾਂ ਉਹ ਸੈਕਸ਼ਨ ਇੰਨਾ ਇੰਪੋਰਟੈਂਟ ਹੈ ਕਿ ਉਹਦੇ ਨਾਲ ਪੂਰੇ ਐਕਟ ਦੇ ਉੱਤੇ ਫਰਕ ਪੈ ਰਿਹਾ ਠੀਕ ਹੈ ਮਤਲਬ ਉਸ ਐਕਟ ਦਾ ਓਬਜੈਕਟ ਹੀ ਖਤਮ ਹੋ ਰਿਹਾ ਉਹਨਾਂ ਸੈਕਸ਼ਨਸ ਨੂੰ ਖਤਮ ਕਰਨ ਦੇ ਨਾਲ ਫਿਰ ਕੋਈ ਮਤਲਬ ਹੀ ਨਹੀਂ ਰਹਿ ਜਾ ਰਿਹਾ ਉਸ ਐਕਟ ਦਾ ਤਾਂ ਦ ਕੋਰਟ ਵਿਲ ਡਿਕਲੇਅਰ ਦ ਹੋਲ ਐਕਟ ਐਜ਼ ਵੋਇਡ ਠੀਕ ਹੈ ਦ ਕੋਰਟ ਉਸ ਪੂਰੇ ਐਕਟ ਨੂੰ ਵੋਇਡ ਡਿਕਲੇਅਰ ਕਰਦੀ ਇਹ ਹੁੰਦਾ ਡਾਕਟ੍ਰਿਨ ਆਫ ਸੈਪਰੇਬਿਲਿਟੀ ਜਾਂ ਤਾਂ ਕੁਝ ਪਾਰਟ ਸੈਪਰੇਟ ਕਰ ਦੇਣਾ ਜਾਂ ਫਿਰ ਪੂਰਾ ਦਾ ਪੂਰਾ ਐਕਟ ਵੋਇਡ ਡਿਕਲੇਅਰ ਕਰ ਦੇਣਾ ਅਗਰ ਉਹ ਫੰਡਾਮੈਂਟਲ ਰਾਈਟਸ ਦੇ ਇਨਕਨਸਿਸਟੈਂਟ ਹੈ ਠੀਕ ਹੈ ਫੰਡਾਮੈਂਟਲ ਰਾਈਟਸ ਦਾ ਅਗਰ ਉਹ ਵਾਇਲੇਸ਼ਨ ਕਰ ਦਿੰਦਾ ਇਜ਼ ਇਟ ਕਲੀਅਰ ਠੀਕ ਹੈ ਕਲੀਅਰ ਹੈ ਹਾਂਜੀ ਕੋਈ ਡਾਊਟ ਇਹਦੇ ਵਿੱਚ ਹਾਂਜੀ ਹਾਂਜੀ ਨਾ ਜੀ ਅੱਛਾ ਆਪਾਂ ਨੇ ਉਸ ਦਿਨ ਇਹਦੇ ਪਾਰਟਸ ਪੜ੍ਹ ਲਏ ਸੀ ਸਟੈਚੂਟ ਦੇ ਠੀਕ ਹੈ ਅੱਛਾ ਤੁਸੀਂ ਨਾ ਕੁਛ ਇਹਦੇ ਨਾਲ ਨਾ ਐਡ ਆਨ ਕਰਨਾ ਹੈ ਤੁਸੀਂ ਨੇ ਕੁਛ ਜਦੋਂ ਮੀਨਿੰਗ ਸਟੈਚੂਟ ਦਾ ਮੀਨਿੰਗ ਦੋਂਗੇ ਨਾ ਠੀਕ ਹੈ ਤਾਂ ਤੁਸੀਂ ਨੇ ਕੁਛ ਡੈਫੀਨੇਸ਼ਨਸ ਐਡ ਆਨ ਕਰ ਲੈਣੀਆਂ ਮੈਨੂੰ ਨਾ ਟਾਈਮ ਨਹੀਂ ਲੱਗਾ ਡੈਫੀਨੇਸ਼ਨਸ ਐਡ ਕਰਨ ਦਾ ਜਿਵੇਂ ਜੂਰਿਸਟ ਨੇ ਕੁਛ ਨਾ ਕੁਛ ਕਿਹਾ ਹੁੰਦਾ ਹੈ ਨਾ ਜਾਂ ਡਿਕਸ਼ਨਰੀ ਦੇ ਸਟੈਚੂਟ ਦੀ ਡੈਫੀਨੇਸ਼ਨ ਹੁੰਦੀ ਆ ਜਿਵੇਂ ਉਰੇ ਮੈਂ ਉਰੇ ਅਗਰ ਤੁਸੀਂ ਇਸ ਨੂੰ ਤੁਹਾਨੂੰ ਨੈਟ ਤੋਂ ਵੀ ਮਿਲ ਜੇਗੀ ਇਹ ਵਾਲੀ ਡੈਫੀਨੇਸ਼ਨ ਤਾਂ ਤੁਸੀਂ ਇਸ ਨੂੰ ਸਕਰੀਨਸ਼ਾਟ ਲੈ ਸਕਦੇ ਹੋ ਜਿਵੇਂ ਇਹ ਬਲੈਕ ਬਲੈਕ ਫਲੋਅ ਡਿਕਸ਼ਨਰੀ ਹੈ ਹਨਾ ਇਹਦੇ ਵਿੱਚ ਸਟੈਚੂਟ ਨੂੰ ਡਿਫਾਈਨ ਕੀਤਾ ਗਿਆ ਤਾਂ ਇਸ ਤਰੀਕੇ ਨਾਲ ਤੁਸੀਂ ਦੋ ਤਿੰਨ ਡੈਫੀਨੇਸ਼ਨ ਦੇ ਤਿੰਨ ਚਾਰ ਜਿੰਨੀਆਂ ਤੁਸੀਂ ਲਰਨ ਕਰ ਸਕਦੇ ਹੋ ਛੋਟੀ ਛੋਟੀਆਂ ਕੋਈ ਡੈਫੀਨੇਸ਼ਨ ਦੇਖ ਲਓ ਨਾ ਜਿਹੜੀਆਂ ਤੁਸੀਂ ਲਰਨ ਕਰ ਸਕੋ ਤਾਂ ਤੁਹਾਡਾ ਕੁਐਸਚਨ ਜਿਹੜਾ ਆਨਸਰ ਹੈ ਜਿਹੜਾ ਉਹ ਇੰਪ੍ਰੈਸਿਵ ਬਣ ਜਾਂਦਾ ਕੁਝ ਡੈਫੀਨੇਸ਼ਨਸ ਨੇ ਜਿਹੜੀਆਂ ਉਹ ਮੀਨਿੰਗ ਦੱਸਦੇ ਹੋਏ ਸਟੈਚੂਟ ਦਾ ਐਡ ਆਨ ਕਰ ਦਿਓ ਠੀਕ ਹੈ ਲਾਅ ਦੀ ਡੈਫੀਨੇਸ਼ਨ ਤੁਸੀਂ ਦੇਣੀ ਹੀ ਦੇਣੀ ਹੈ ਠੀਕ ਹੈ ਇਹਦੀ ਆਰਟੀਕਲ 13 ਇਹ ਤੁਸੀਂ ਦੇਣਾ ਹੀ ਦੇਣਾ ਆਰਟੀਕਲ 13 ਮੈਮ ਇਹ ਇੰਟਰਪ੍ਰੀਟੇਸ਼ਨ ਦਾ ਫਰਸਟ ਟੌਪਿਕ ਹੈ ਬਟ ਮੈਂ ਤੁਹਾਨੂੰ ਟੌਪਿਕ ਵਾਈਜ਼ ਨਹੀਂ ਮੈਂ ਤੁਹਾਨੂੰ ਉਹਦੇ ਨਾਲ ਕਰਾ ਰਹੀ ਠੀਕ ਹੈ ਇਹ ਤੁਹਾਨੂੰ ਸਮਝਾਉਣ ਦੇ ਤਰੀਕੇ ਨਾਲ ਕਰਾ ਰਹੀ ਹਾਂ ਮੈਂ ਠੀਕ ਹੈ ਸਭ ਤੋਂ ਪਹਿਲਾਂ ਦੇਖੋ ਤੁਹਾਨੂੰ ਇੰਟਰਪ੍ਰੀਟੇਸ਼ਨ ਐਂਡ ਕੰਸਟਰਕਸ਼ਨ ਨੂੰ ਮੈਨੂੰ ਲੱਗਦਾ ਬਾਅਦ ਵਿੱਚ ਜਾ ਕੇ ਆ ਜਾਂ ਤੁਹਾਨੂੰ ਇੰਟਰਪ੍ਰੀਟੇਸ਼ਨ ਹੀ ਨਹੀਂ ਪਤਾ ਹੈਗਾ ਫਿਰ ਮੈਂ ਤੁਹਾਨੂੰ ਅੱਗੇ ਕੀ ਉਹ ਕਰਾਉਂਗੀ ਹੈ ਨਾ ਪਹਿਲਾਂ ਤੁਹਾਨੂੰ ਸਬਜੈਕਟ ਦਾ ਉਹ ਦੱਸਾਂਗੀ ਕਿ ਇੰਟਰਪ੍ਰੀਟੇਸ਼ਨ ਹੁੰਦਾ ਕੀ ਹੈ ਇਹ ਆਪਣੀ ਇੰਟਰੋਡਕਸ਼ਨ ਵੀ ਆ ਗਿਆ ਤੁਹਾਡੇ ਟੌਪਿਕ ਦੇ ਨਾਲ ਨਾਲ ਕਵਰ ਹੁੰਦਾ ਫਿਰ ਇੰਟਰੋਡਕਸ਼ਨ ਕਿਹਦੀ ਹੁੰਦੀ ਹੈ ਸਟੈਚੂਟਸ ਇਹ ਤੁਹਾਨੂੰ ਫਰਸਟ ਯੂਨਿਟ 'ਚ ਆ ਮੇਰੇ ਖਿਆਲ ਤੁਹਾਨੂੰ ਹੈ ਨਾ ਤੁਹਾਨੂੰ ਸਿਲੇਬਸ ਮੈਂ ਸ਼ੇਅਰ ਹੀ ਕੀਤਾ ਹੋਇਆ ਹੈ ਹਾਂ ਮੈਂ ਤੁਹਾਨੂੰ ਇੱਕ ਨਾ ਇੱਕ ਇੱਕ ਹੁੰਦਾ ਨਾ ਇੱਕ ਸਟੈਪ ਬਾਈ ਸਟੈਪ ਜਿਹੜੇ ਚੀਜ਼ਾਂ ਚੱਲਦੀਆਂ ਨੇ ਹੈ ਨਾ ਮੈਂ ਤੁਹਾਨੂੰ ਉਵੇਂ ਕਰਾਉਂਗੀ ਫਿਰ ਕੁਸਚਨ ਤੱਕ ਜਿਹੜੀ ਮਰਜ਼ੀ ਯੂਨਿਟ 'ਚ ਆਵੇ ਜਿੱਥੋਂ ਮਰਜ਼ੀ ਉਹਦੀ ਅਟੈਂਪਟ ਕਰ ਲੈਣਾ ਠੀਕ ਹੈ ਤੁਹਾਨੂੰ ਪਹਿਲਾਂ ਮੈਂ ਤੁਹਾਨੂੰ ਇੰਟਰਪ੍ਰੀਟੇਸ਼ਨ ਦੱਸਿਆ ਹੁਣ ਮੈਂ ਤੁਹਾਨੂੰ ਸਟੈਚੂਟ ਦੱਸ ਰਹੀ ਹਾਂ ਕਿਉਂਕਿ ਇੰਟਰਪ੍ਰੀਟੇਸ਼ਨ ਕਿਹਦੀ ਹੁੰਦੀ ਹੈ ਸਟੈਚੂਟ ਦੀ ਉਹਦੀ ਤਾਂ ਹੋਰ ਡਾਕੂਮੈਂਟਸ ਵੀ ਹੈ ਹੈ ਨਾ ਪਰ ਆਪਾਂ ਨੇ ਉਹਦੇ ਪੜ੍ਹਨਾ ਕੀ ਹੈ ਸਟੈਚੂਟ ਦਾ ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿ ਸਟੈਚੂਟ ਦਾ ਮੀਨਿੰਗ ਕੀ ਹੁੰਦਾ ਇੰਟਰਪ੍ਰੀਟੇਸ਼ਨ ਆਲਰੇਡੀ ਆਪਾਂ ਡਿਸਕਸ ਕਰ ਲਿਆ ਠੀਕ ਹੈ ਅੱਛਾ ਪਹਿਲਾਂ ਆਪਾਂ ਸਟੈਚੂਟ ਕਰਦੇ ਫਿਰ ਮੈਂ ਤੁਹਾਨੂੰ ਕੰਸਟਰਕਸ਼ਨ ਦਾ ਵੀ ਮੀਨਿੰਗ ਦੁਬਾਰਾ ਦੱਸ ਦਾਂਗੀ ਕਿ ਕੰਸਟਰਕਸ਼ਨ ਕਿਹਨੂੰ ਕਹਿੰਦੇ ਨੇ ਉਹ ਵੀ ਤੁਸੀਂ ਨਾਲ ਹੀ ਜਦੋਂ ਇੰਟਰਪ੍ਰੀਟੇਸ਼ਨ ਪੁੱਛੀ ਜਾਂਦੇ ਨੇ ਤੁਹਾਡੇ ਤੋਂ ਇੰਟਰਪ੍ਰੀਟੇਸ਼ਨ ਦਾ ਮੀਨਿੰਗ ਜਾਂ ਇੰਟਰਪ੍ਰੀਟੇਸ਼ਨ ਤੇ ਕੋਈ ਵੀ ਕੁਝ ਕਰਨਾ ਤਾਂ ਤੁਸੀਂ ਨੇ ਸਟਾਰਟਿੰਗ ਇੰਟਰਪ੍ਰੀਟੇਸ਼ਨ ਦੇ ਮੀਨਿੰਗ ਤੋਂ ਹੀ ਕਰਨੀ ਠੀਕ ਹੈ ਤਾਂ ਜਦੋਂ ਤੁਸੀਂ ਉਹ ਦੋਗੇ ਤਾਂ ਨਾਲ ਕੰਸਟਰਕਸ਼ਨ ਨੂੰ ਵੀ ਥੋੜਾ ਬਹੁਤ ਐਡ ਆਨ ਕਰ ਸਕਦੇ ਹੋ ਹਨਾ ਕੁਐਸਚਨ ਨੂੰ ਲੈਂਥੀ ਕਰਨ ਲਈ ਤਾਂ ਹੁਣ ਆਪਣੇ ਆਪਾਂ ਨੂੰ ਸਟੈਚੂਟ ਪਤਾ ਚੱਲ ਗਿਆ ਕਿ ਸਟੈਚੂਟ ਹੁੰਦਾ ਕੀ ਹੈ ਦੇਖੋ ਸਟੈਚੂਟ ਇਜ਼ ਅ ਫਾਰਮਲ ਰਿਟਨ ਇਨੈਕਟਮੈਂਟ ਆਫ ਲੈਜਿਸਲੇਟਿਵ ਅਥਾਰਿਟੀ ਦੇਖੋ ਰਿਟਨ ਇਨੈਕਟਮੈਂਟ ਠੀਕ ਹੈ ਲੈਜਿਸਲੇਟਿਵ ਅਥਾਰਿਟੀ ਮਤਲਬ ਲੈਜਿਸਲੇਚਰ ਨੇ ਜੋ ਇੱਕ ਰਿਟਨ ਫਾਰਮ ਦੇ ਵਿੱਚ ਕੋਈ ਚੀਜ਼ ਇਨੈਕਟ ਕੀਤੀ ਹੈ ਕੋਈ ਚੀਜ਼ ਬਣਾਈ ਹੈ ਉਹ ਸਟੈਚੂਟ ਹੁੰਦੀ ਹੈ ਦੈਟ ਗਵਰਨਸ ਅ ਕੰਟਰੀ ਸਟੇਟ ਸਿਟੀ ਸਿਟੀ ਔਰ ਕੰਟਰੀ ਠੀਕ ਹੈ ਜਿਹੜੀ ਓਬਵੀਅਸ ਹੈ ਠੀਕ ਹੈ ਜਦੋਂ ਇੱਕ ਐਕਟ ਬਣ ਗਿਆ ਤਾਂ ਆਪਾਂ ਉਸ ਤੋਂ ਗਵਰਨ ਨਹੀਂ ਹੁੰਦੇ ਹਾਂ ਟਿਪੀਕਲੀ ਸਟੈਚੂਟਸ ਕਮਾਂਡ ਔਰ ਪ੍ਰੋਹਿਬਿਟ ਸਮਥਿੰਗ ਠੀਕ ਹੈ ਨੋਰਮਲੀ ਜਿਹੜੇ ਸਟੈਚੂਟਸ ਹੁੰਦੇ ਨੇ ਜਾਂ ਤਾਂ ਕੁਛ ਕੁਛ ਉਹ ਕੋਈ ਆਰਡਰ ਕਰਦੇ ਨੇ ਹਨਾ ਕੋਈ ਚੀਜ਼ਾਂ ਆਪਾਂ ਦੱਸਦੇ ਵੀ ਇਹ ਕੰਮ ਕਰੋ ਜਾਂ ਕਿਸੇ ਚੀਜ਼ ਨੂੰ
ਮਨਾ ਕਰਨ ਵਾਸਤੇ ਹੁੰਦੇ ਨੇ ਠੀਕ ਹੈ ਵੀ ਤੁਸੀਂ ਇਹ ਕੰਮ ਨਹੀਂ ਕਰੋਗੇ ਜਿਵੇਂ ਆਈਪੀਸੀ ਵਗੈਰਾ ਵਾਲੇ ਕੀ ਨੇ ਜਿਹੜੇ ਕ੍ਰਿਮੀਨਲ ਆਪਾਂ ਨੂੰ ਜਿਹੜੇ ਸਬਸਟੈਂਟਿਵ ਉਹ ਨੇ ਹਨਾ ਉਹ ਆਪਾਂ ਨੂੰ ਕੀ ਦੱਸਦੇ ਨੇ ਵੀ ਕਿਹੜਾ ਕੰਮ ਤੁਸੀਂ ਨਹੀਂ ਕਰਨਾ ਹਨਾ ਉਹ ਥੋੜੀ ਕਹਿੰਦਾ ਐਕਟ ਥੋੜੀ ਕਹਿ ਰਿਹਾ ਤੁਸੀਂ ਕਿਸੇ ਦਾ ਮਰਡਰ ਕਰੋ ਉਹ ਤੁਹਾਨੂੰ ਰੋਕ ਰਿਹਾ ਤੁਸੀਂ ਮਰਡਰ ਕਰੋਗੇ ਤਾਂ ਤੁਹਾਨੂੰ ਕੀ ਆ ਪਨਿਸ਼ਮੈਂਟ ਹੋਏਗੀ ਠੀਕ ਹੈ ਤੇ ਕੁਛ ਹੁੰਦੇ ਨੇ ਔਰ ਡਿਕਲੇਅਰ ਪਾਲਿਸੀ ਕੁਛ ਹੁੰਦੇ ਨੇ ਕੁਛ ਡੈਕਲੇਰੇਟਰੀ ਨੇਚਰ ਦੇ ਹੁੰਦੇ ਨੇ ਜਿਹਦੇ ਵਿੱਚ ਸਿਰਫ ਪਾਲਿਸੀਜ਼ ਨੂੰ ਡਿਕਲੇਅਰ ਕੀਤਾ ਜਾਂਦਾ ਹੈ The word is often used to distinguish law made by legislative body from the judicial decisions of the common law and the regulations used by the government agencies. ठीक है चलो ये नहीं importance देनी है मतलब ये है कि legislative bodies ने जिधर decision देता ये judicial decisions नहीं देखो यहाँ से फर्क तो होता ही है ना फर्क होता कि नहीं होता एक law जिधर parliament ने बनाया है ठीक है ते जिधर judicial decisions नहीं ਇਹਨਾਂ ਚ ਕੀ ਫਰਕ ਹੁੰਦਾ ਜਿਹੜੇ ਜੁਡੀਸ਼ੀਅਲ ਡਿਸੀਜਨਸ ਨੇ ਜਿਹੜੇ ਸੁਪਰੀਮ ਕੋਰਟ ਦੇ ਡਿਸੀਜਨਸ ਨੇ ਉਹਨਾਂ ਦਾ ਕੀ ਇਫੈਕਟ ਹੁੰਦਾ ਉਹ ਐਜ਼ ਅ ਪ੍ਰੈਸੀਡੈਂਟ ਪ੍ਰੈਸੀਡੈਂਟ ਮੈਮ ਯੂਜ਼ ਕੀਤੇ ਜਾਂਦੇ ਹਾਂ ਪ੍ਰੈਸੀਡੈਂਟਸ ਲੋਅਰ ਕੋਰਟਸ ਦੇ ਉੱਤੇ ਬਾਈਂਡਿੰਗ ਹੁੰਦੇ ਨੇ ਠੀਕ ਹੈ ਤੇ ਇਹੀ ਕੀ ਹੈ ਇਹ ਬਲੈਕ ਦੇ ਡਿਕਸ਼ਨਰੀ ਦੇ ਵਿੱਚ ਕੀ ਡੈਫੀਨੇਸ਼ਨ ਦਿੱਤੀ ਗਈ ਹੈ ਸਟੈਟਿਊਟਸ ਦੀ ਆ ਉਹਨੇ ਬਸ ਇਹੀ ਚੀਜ਼ ਦੀ ਹੈ ਕਿ ਕੌਣ ਬਣਾਉਂਦਾ ਹੈ ਰਿਟਨ ਫਾਰਮ ਦੇ ਵਿੱਚ ਹੁੰਦਾ ਹੈ ਠੀਕ ਹੈ ਤੇ ਇਹਨਾਂ ਨਾਲ ਕਿਸ ਨੇਚਰ ਦਾ ਹੁੰਦਾ ਸਟੈਟਿਊਟ ਹੈ ਨਾ ਡੈਕਲੇਰੇਟਰੀ ਹੋ ਸਕਦਾ ਪ੍ਰੋਹਿਬਿਸ਼ਨਰੀ ਹੋ ਸਕਦਾ ਠੀਕ ਹੈ ਕਮਾਂਡਿੰਗ ਨੇਚਰ ਦਾ ਹੋ ਸਕਦਾ ਤੇ ਜੁਡੀਸ਼ੀਅਲ ਡਿਸੀਜਨਸ ਤੋਂ ਇਹ ਚਾਰ ਚੀਜ਼ਾਂ ਇਸ ਡਿਕਸ਼ਨਰੀ ਦੇ ਵਿੱਚ ਸਟੈਟਿਊਟ ਨੂੰ ਡਿਫਾਈਨ ਕਰ ਠੀਕ ਹੈ ਕਿ ਸਟੈਟਿਊਟ ਦਾ ਕੀ ਮੀਨਿੰਗ ਨਿਕਲਦਾ ਓਬਵੀਅਸਲੀ ਇਹ ਚੀਜ਼ਾਂ ਹੁੰਦੀਆਂ ਨੇ ਸਟੈਟਿਊਟ ਦੇ ਵਿੱਚ ਵੀ ਹੈ ਨਾ ਤੇ ਇਸੇ ਤਰੀਕੇ ਨਾਲ ਤੁਹਾਨੂੰ ਹੋਰ ਡੈਫੀਨੇਸ਼ਨ ਦਊਂਗਾ ਤੁਸੀਂ ਇਹਨਾਂ ਦੋ ਤਿੰਨ ਡੈਫੀਨੇਸ਼ਨ ਹੋਰ ਐਡ ਆਨ ਕਰ ਦੇਣੀ ਮੀਨਿੰਗ ਕਲੀਅਰ ਹੈ ਸਟੈਟਿਊਟ ਦਾ ਹਾਂਜੀ ਮੀਨਿੰਗ ਕਲੀਅਰ ਹੈ ਹਾਂਜੀ ਮੈਮ ਅੱਛਾ ਤੁਸੀਂ ਇਹਦੇ ਵਿੱਚ ਜਦੋਂ ਆਪਾਂ ਨੇ ਜਦੋਂ ਇਹਦਾ ਜ਼ਿਕਰ ਕਰਨਾ ਹੈ ਠੀਕ ਹੈ ਆਰਟੀਕਲ 13 ਦਾ ਜ਼ਿਕਰ ਕਰਨਾ ਹੈ ਚਲੋ ਉਰੇ ਤਾਂ ਮੈਂ ਪੂਰੀ ਡੈਫੀਨੇਸ਼ਨ ਉਰੇ ਕਨਸੈਪਟ ਤੋਂ ਚੱਕੀ ਹੋਈ ਹੈ ਠੀਕ ਹੈ ਲਿਖੀ ਹੋਈ ਆ ਤਾਂ ਤੁਹਾਨੂੰ ਇੰਨੀ ਡਿਟੇਲ ਦੇਣ ਦੀ ਜ਼ਰੂਰਤ ਨਹੀਂ ਆ ਪਰ ਤੁਸੀਂ ਸਿਰਫ ਇਹ ਚੀਜ਼ ਮੈਂਸ਼ਨ ਜ਼ਰੂਰ ਕਰਨੀ ਹੈ ਉੱਥੇ ਕਿ ਸਟੈਟਿਊਟ ਦਾ ਮਤਲਬ ਕੀ ਹੈ ਲਾਅ ਠੀਕ ਹੈ ਜਿਸ ਨੂੰ ਆਰਟੀਕਲ 13 ਦੇ ਵਿੱਚ ਡਿਫਾਈਨ ਕੀਤਾ ਗਿਆ ਥੋੜੀ ਬਹੁਤ ਹੋਰ ਤੁਸੀਂ ਐਕਸਟਰਾ ਤੁਸੀਂ ਲਾਈਨਸ ਲਿਖ ਸਕਦੇ ਹੋ ਦੇ ਉੱਤੇ ਪਰ ਤੁਹਾਨੂੰ ਜਿਹੜੇ ਮੈਂ ਤੁਹਾਨੂੰ ਡਾਕਟਰਸ ਵਗੈਰਾ ਗਏ ਨੇ ਉਹ ਇਹ ਦੇਣ ਦੀ ਜ਼ਰੂਰਤ ਨਹੀਂ ਹੈ ਉਹ ਜਸਟ ਮੈਂ ਤੁਹਾਨੂੰ ਐਡੀਸ਼ਨਲ ਨੌਲੇਜ ਲਈ ਤੁਹਾਨੂੰ ਪੁੱਛਿਆ ਤੁਹਾਨੂੰ ਪਤਾ ਕਿ ਨਹੀਂ ਪਤਾ ਠੀਕ ਹੈ ਤਾਂ ਤੁਸੀਂ ਨੇ ਮਤਲਬ ਸਟੈਚੂਟ ਦੀ ਨਾਰਮਲ ਮੀਨਿੰਗ ਦੱਸਣਾ ਪਹਿਲਾਂ ਆਪਣੇ ਵਰਡਸ ਦੇ ਵਿੱਚ ਫਿਰ ਉਸ ਤੋਂ ਬਾਅਦ ਤੁਸੀਂ ਨੇ ਡੈਫੀਨੇਸ਼ਨਸ ਦੇਣੀਆਂ ਨੇ ਠੀਕ ਹੈ ਤੇ ਆਰਟੀਕਲ 13 ਹੈ ਜਿਹੜਾ ਤੁਸੀਂ ਉਹ ਜ਼ਰੂਰ ਮੈਂਸ਼ਨ ਕਰਨਾ ਹੈ ਫਿਰ ਉਸ ਤੋਂ ਬਾਅਦ ਸਟੈਚੂਟਸ ਦੇ ਜਾਂ ਤਾਂ ਤੁਹਾਡੇ ਤੋਂ ਇੰਟਰਨਲ ਏਡਸ ਪੁੱਛੀਆਂ ਜਾਣਗੀਆਂ ਜਾਂ ਫਿਰ ਤੁਹਾਡੇ ਤੋਂ ਪੁੱਛਿਆ ਜਾਏਗਾ ਕਿ ਸਟੈਚੂਟ ਦੇ ਕਿਹੜੇ ਕਿਹੜੇ ਪਾਰਟਸ ਹੁੰਦੇ ਨੇ ਦੇਖੋ ਪਾਰਟਸ ਉਸ ਦਿਨ ਮੈਂ ਤੁਹਾਨੂੰ ਦੱਸਿਆ ਸੀਗਾ ਨਾ ਸਾਰੇ ਅੱਛੇ ਤਰੀਕੇ ਨਾਲ ਸਮਝਾਏ ਸੀਗੇ ਕਿਹੜੇ ਕਿਹੜੇ ਪਾਰਟ ਹੁੰਦੇ ਨੇ ਦੇਖ ਲੋ ਮੰਗਾ ਲੋ ਸੁਣ ਕੰਸਟਰਕਸ਼ਨ ਕੀ ਹੁੰਦੀ ਹੈ ਤੁਹਾਨੂੰ ਤਿੰਨ ਦੱਸਿਆ ਸੀ ਠੀਕ ਹੈ ਦੇਖੋ ਇੰਟਰਪ੍ਰੀਟੇਸ਼ਨ ਦਾ ਉਹਦਾ ਮੀਨਿੰਗ ਕੱਢਣਾ ਠੀਕ ਹੈ ਲੈਜਿਸਲੇਚਰ ਦੀ ਇੰਟੈਂਸ਼ਨ ਕੀ ਹੁੰਦੀ ਹੈ ਠੀਕ ਹੈ ਉਹ ਸਿੰਪਲੀ ਉਹਨਾਂ ਨੂੰ ਮੀਨਿੰਗ ਦੇਣਾ ਹੈ ਨਾ ਵਰਡਸ ਨੂੰ ਹੁੰਦਾ ਉਹ ਹੁੰਦੀ ਹੈ ਇੰਟਰਪ੍ਰੀਟੇਸ਼ਨ ਜਿਹੜੀ ਕੰਸਟਰਕਸ਼ਨ ਹੁੰਦੀ ਹੈ ਇਹ ਕੀ ਆ ਕਿ ਉਹ ਮੀਨਿੰਗ ਹੈ ਨਾ ਜਿਹੜਾ ਉਹ ਨਾ ਵਰਡਸ ਨੂੰ ਅਸਾਈਨ ਕਰਦੀ ਹੈ
ਦਿੰਦੀ ਹੈ। ਦੇਖ ਇੰਟਰਪ੍ਰੀਟੇਸ਼ਨ ਦੇ ਵਿੱਚ ਆਪਾਂ ਸਿੰਪਲ ਮੀਨਿੰਗ ਲੈਣੇ ਆ ਕਿ ਇਸ ਦਾ ਕੀ ਮੀਨਿੰਗ ਹੋਏਗਾ, ਠੀਕ ਹੈ, ਪਰ ਕੰਸਟਰਕਸ਼ਨ ਦੇ ਵਿੱਚ ਉਹਦਾ ਮੀਨਿੰਗ ਹੈ ਨਾ ਜਿਹੜਾ ਕੋਰਸ ਨੂੰ ਖੁਦ ਕੰਸਟਰਕਟ ਕਰਨਾ ਪੈਂਦਾ ਹੈ, ਖੁਦ ਦੇਖਣਾ ਪੈਂਦਾ ਕਿ ਅਸੀਂ ਇਸ ਨੂੰ ਕਿਹੜਾ ਮੀਨਿੰਗ ਹੈ ਉਹ ਦੇਈਏ ਜਿਹੜਾ ਅਪਰੋਪਰੀਏਟ ਹੋਵੇ, ਠੀਕ ਹੈ, ਉਹ ਕੰਸਟਰਕਸ਼ਨ ਹੁੰਦੀ ਹੈ। ਇੰਟਰਪ੍ਰੀਟੇਸ਼ਨ ਦੇ ਵਿੱਚ ਕੀ ਹੈ ਮੀਨਿੰਗ ਹੈ ਜਿਹੜਾ ਉਹ ਡਿਟਰਮਾਈਨ ਕੀਤਾ ਜਾਂਦਾ ਹੈ। ਸਿੰਪਲ ਕੋਰਟ ਦੇਖਦੇ ਨੇ ਕਿ ਇਹਦਾ ਮੀਨਿੰਗ ਇਹ ਨਿਕਲੂਗਾ, ਚਾਹੇ ਉਹ ਐਕਟ ਦੇ ਅਕੋਰਡਿੰਗ ਹੋਵੇ, ਚਾਹੇ ਲੈਜਿਸਲੇਚਰ ਦੀ ਇੰਟੈਂਸ਼ਨ ਦੇ ਅਕੋਰਡਿੰਗ ਦੇਖ ਕੇ, ਜਿਵੇਂ ਵੀ ਮਰਜ਼ੀ ਉਹਨਾਂ ਨੇ ਬਸ ਇੰਨਾ ਦੇਖਣਾ ਕਿ ਇਸਦਾ ਮੀਨਿੰਗ ਕੀ ਹੈ, ਦੈਟ ਇਜ਼ ਇੰਟਰਪ੍ਰੀਟੇਸ਼ਨ। ਤੇ ਜਿਹੜੀ ਕੰਸਟਰਕਸ਼ਨ ਹੁੰਦੀ ਹੈ ਕੰਸਟਰਕਸ਼ਨ ਦੇ ਵਿੱਚ ਵਰਡਸ ਨੂੰ ਮੀਨਿੰਗ ਇੱਕ ਤਰੀਕੇ ਨਾਲ ਦਿੱਤਾ ਜਾਂਦਾ ਹੈ, ਠੀਕ ਹੈ, ਉਹਨੂੰ ਕੰਸਟਰਕਸ਼ਨ ਕਿਹਾ ਜਾਂਦਾ ਹੈ। ਉਹ ਜੋ ਵਰਡ ਦਾ ਐਕਚੁਅਲ ਮੀਨਿੰਗ ਹੁੰਦਾ ਨਾ ਉਹ ਨਹੀਂ ਲਿਆ ਜਾਂਦਾ ਉੱਥੇ, ਉਸ ਨੂੰ ਮੀਨਿੰਗ ਹੈ ਜਿਹੜਾ ਉਹ ਜੋ ਐਕਚੁਅਲ ਮੀਨਿੰਗ ਉਹਦੇ ਅਕੋਰਡਿੰਗ ਹੀ ਹੈ ਨਾ ਉਹ ਮੀਨਿੰਗ ਕੰਸਟਰਕਟ ਹੈ ਜਿਹੜਾ ਉਹ ਕੀਤਾ ਜਾਂਦਾ, ਉਹਨੂੰ ਕੰਸਟਰਕਸ਼ਨ ਕਿਹਾ ਜਾਂਦਾ। ਦੇਖੋ ਬਾਏ ਕੰਸਟਰਕਸ਼ਨ ਵਨ ਕੈਨ ਫਾਈਂਡ ਆਊਟ ਦਾ ਵੇ ਟੂ ਅਪਲਾਈ ਦਾ ਮੀਨਿੰਗ ਟੂ ਦਾ ਫੈਕਚੁਅਲ ਸਰਕਮਸਟਾਂਸਿਸ ਬਿਫੋਰ ਦਾ ਕੋਰਟ। ਮਤਲਬ ਕੀ ਹੈ ਕਿ ਜਿਹੜਾ ਮੀਨਿੰਗ ਹੈ, ਠੀਕ ਹੈ, ਉਹ ਫਾਈਂਡ ਆਊਟ ਕੀਤਾ ਜਾਂਦਾ, ਉਹ ਫਾਈਂਡ ਆਊਟ ਹੈ ਨਾ। ਇੰਟਰਪ੍ਰੀਟੇਸ਼ਨ ਚ ਕੀ ਹੈ ਟਰੂ ਸੈਂਸ ਆਫ ਦਾ ਲੈਜਿਸਲੇਚਰ ਉਹ ਫਾਈਂਡ ਆਊਟ ਕੀਤੀ ਜਾਂਦੀ ਹੈ, ਉਹਦੇ ਅਕੋਰਡਿੰਗ ਵਰਡਸ ਨੂੰ ਇੰਟਰਪ੍ਰੈਟ ਕੀਤਾ ਜਾਂਦਾ, ਠੀਕ ਹੈ, ਕਿ ਉੱਥੇ ਲੈਜਿਸਲੇਚਰ ਕਹਿਣਾ ਕੀ ਚਾਹ ਰਹੀ ਹੈ। ਕੰਸਟਰਕਸ਼ਨ ਦੇ ਵਿੱਚ ਕੀ ਕੀ ਹੁੰਦਾ ਕਿ ਇਹੋ ਜਿਹਾ ਮੀਨਿੰਗ ਲੱਭਿਆ ਜਾਂਦਾ ਹੈ ਜਾਂ ਰਸਤਾ ਲੱਭਿਆ ਜਾਂਦਾ ਹੈ ਜਿਹਦੇ ਨਾਲ ਉਸ ਕੇਸ ਦੇ ਹੈ ਨਾ ਜੋ ਸਰਕਮਸਟਾਂਸਿਸ ਨੇ ਉਹਨਾਂ ਦੇ ਮਤਲਬ ਫੈਕਟਸ ਨੇ ਜੋ ਕੇਸ ਦੇ ਉਹਨਾਂ ਕੇਸ ਦੇ ਅਕੋਰਡਿੰਗ ਉਸਨੂੰ ਕਿਹੜਾ ਮੀਨਿੰਗ ਹੈ ਜਿਹੜਾ, ਠੀਕ ਹੈ, ਜੋ ਇਸ਼ੂ ਮਤਲਬ ਕੋਰਟ ਦੇ ਸਾਹਮਣੇ ਆਇਆ, ਠੀਕ ਹੈ, ਉਸਨੂੰ ਕਿਹੜਾ ਅਪਰੋਪਰੀਏਟ ਮੀਨਿੰਗ ਹੈ ਜਿਹੜਾ ਉਹ ਦਿੱਤਾ ਜਾਵੇ ਤਾਂ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਪਬਲਿਕ ਇੰਟਰਸਟ ਹੈ ਉਹ ਐਡਵਾਂਸ ਕਰ ਸਕੇ, ਮਤਲਬ ਜ਼ਿਆਦਾ ਤੋਂ ਜ਼ਿਆਦਾ ਉਹਦੇ ਨਾਲ ਮਤਲਬ ਲੋਕਾਂ ਦਾ ਹੀ ਬੈਨੀਫਿਟ ਹੋਵੇ, ਠੀਕ ਹੈ। ਕਈ ਵਾਰ ਕੁਛ ਇਹ ਜਿਸ ਤਰੀਕੇ ਦੀ ਕੰਸਟਰਕਸ਼ਨ ਵੀ ਹੋ ਜਾਂਦੀ ਹੈ ਇਸ ਤਰੀਕੇ ਦੀ ਵੀ ਮੀਨਿੰਗ ਨਿਕਲਦੇ ਹੁੰਦੇ ਨੇ, ਠੀਕ ਹੈ, ਜਿਹਦੇ ਨਾਲ ਲੋਕਾਂ ਦਾ ਇੰਟਰਸਟ ਨਹੀਂ ਉਹਦੇ ਵਿੱਚ ਜ਼ਿਆਦਾ ਹੁੰਦਾ, ਠੀਕ ਹੈ, ਲੋਕਾਂ ਦੇ ਇੰਟਰਸਟ ਨੂੰ ਹਾਰਮ ਹੋ ਰਿਹਾ ਹੁੰਦਾ ਕੰਸਟਰਕਸ਼ਨ ਦੇ ਲਈ, ਠੀਕ ਹੈ। ਤਾਂ ਕੋਰਟਸ ਦੀ ਡਿਊਰਿੰਗ ਕੰਸਟਰਕਸ਼ਨ ਇਹ ਡਿਊਟੀ ਹੁੰਦੀ ਹੈ ਕਿ ਇਸ ਤਰੀਕੇ ਦਾ ਮੀਨਿੰਗ ਦੇਵੇ ਜਿਹਦੇ ਨਾਲ ਪਬਲਿਕ ਇੰਟਰਸਟ ਐਡਵਾਂਸ ਹੋ ਸਕੇ, ਠੀਕ ਹੈ। ਮਤਲਬ ਬੇਸਿਕ ਇੰਟਰਸਟ, ਦੇਖੋ ਕੁਛ ਚੀਜ਼ਾਂ ਹੁੰਦੀਆਂ ਨੇ ਇੰਟਰਪ੍ਰੀਟੇਸ਼ਨ ਤੇ ਵੀ ਲਾਗੂ ਹੁੰਦਾ ਨੇ, ਕਿਉਂਕਿ ਇਹ ਜਿਹੜੀਆਂ ਟਰਮਸ ਨੇ ਇੰਟਰਚੇਂਜਬਲੀ ਯੂਜ਼ ਹੁੰਦੀਆਂ ਨੇ, ਤਾਂ ਕਿਤੇ ਕਿਤੇ ਚਾਹੇ ਕੰਸਟਰਕਸ਼ਨ ਲਿਖਿਆ ਹੋਵੇ ਚਾਹੇ ਇੰਟਰਪ੍ਰੀਟੇਸ਼ਨ ਲਿਖਿਆ ਹੋਵੇ ਬੋਥ ਵਰਡਸ ਆਰ ਸੇਮ, ਠੀਕ ਹੈ, ਸੇਮ ਮੀਨਿੰਗ ਨਿਕਲਦਾ, ਬਸ ਇੱਕ ਮਾਈਨਰ ਜਿਹਾ ਇੱਕ ਇਹਨਾਂ ਵਿੱਚ ਡਿਫਰੈਂਸ ਹੈ ਕਿ ਜਿਹੜਾ ਇੰਟਰਪ੍ਰੀਟੇਸ਼ਨ ਦੇ ਵਿੱਚ ਹੈ ਉਹ ਵਰਡਸ ਨੂੰ ਮੀਨਿੰਗ ਵਰਡਸ ਦਾ ਮੀਨਿੰਗ ਦੇਖਿਆ ਜਾਂਦਾ ਹੁੰਦਾ ਵੀ ਆਹ ਵਾਲਾ ਜਿਹੜਾ ਮੀਨਿੰਗ ਹੈ ਇਹ ਨਿਕਲੇਗਾ, ਠੀਕ ਹੈ, ਵੀ ਇੰਟੈਂਸ਼ਨ ਲੈਜਿਸਲੇਚਰ ਜੋ ਹੈ ਉਹਦੇ ਅਕੋਰਡਿੰਗ। ਹੁਣ ਕੰਸਟਰਕਸ਼ਨ ਦੇ ਵਿੱਚ ਵੀ ਇੰਟੈਂਸ਼ਨ ਤੋਂ ਬਾਵਜੂਦ ਵੀ ਅਗਰ ਉਹ ਮੀਨਿੰਗ ਕਲੀਅਰ ਨਾ ਹੋ ਰਿਹਾ ਹੋਵੇ, ਠੀਕ ਹੈ, ਲੈਜਿਸਲੇਚਰ ਦੀ ਇੰਟੈਂਸ਼ਨ ਵੀ ਦੇਖ ਲਈ ਕੋਰਟ ਨੇ, ਬਾਕੀ ਉਹਦਾ ਸਟੈਚੂਟ ਵੀ ਸਾਰਾ ਪੜ੍ਹ ਲਿਆ, ਉਹਦਾ ਓਬਜੈਕਟ ਵੀ ਦੇਖ ਲਿਆ, ਪਰ ਅਗਰ ਫਿਰ ਵੀ ਅਗਰ ਮੀਨਿੰਗ ਕਲੀਅਰ ਨਹੀਂ ਹੋ ਰਿਹਾ ਤਾਂ ਉੱਥੇ ਕੀ ਆ ਕੋਰਟਸ ਨੇ ਜਿਹੜੀਆਂ ਉਹ ਐਕਸਟਰਨਲ ਏਡਸ ਦੀ ਹੈਲਪ ਲੈਂਦੀਆਂ ਨੇ। ਐਕਸਟਰਨਲ ਏਡਸ ਕੀ ਹੁੰਦੀਆਂ ਨੇ, ਡਿਕਸ਼ਨਰੀ ਹੋ ਗਈ ਹੈ ਨਾ, ਜਾਂ ਫਿਰ ਪਾਰਲੀਮੈਂਟਰੀ ਜਿਹੜੀਆਂ ਪ੍ਰੋਸੀਡਿੰਗਸ ਹੋ ਗਈਆਂ ਡਿਊਰਿੰਗ ਦਾ ਕੇਸ, ਜਿਹੜੀਆਂ ਡਿਊਰਿੰਗ ਦਾ ਇਨੈਕਟਮੈਂਟ ਜਿਹੜੀਆਂ ਪਾਰਲੀਮੈਂਟਰੀ ਪ੍ਰੋਸੀਡਿੰਗਸ ਹੁੰਦੀਆਂ ਨੇ ਹੈ ਨਾ, ਉਹਨਾਂ ਨੂੰ ਸਟੱਡੀ ਕਰਦੀ ਆ, ਉਹਨਾਂ ਨੂੰ ਪੜ੍ਹਦੀ ਆ, ਹੈ ਨਾ, ਬਹੁਤ ਕੁਛ ਹੁੰਦਾ ਜਦੋਂ ਇੰਟਰਪ੍ਰੀਟੇਸ਼ਨ ਹੁੰਦੀ ਹੈ, ਜਦੋਂ ਉਹਨੂੰ ਅਗਰ ਐਕਚੁਅਲ 'ਚ ਅਗਰ ਕੋਈ ਪ੍ਰੋਪਰ ਮੀਨਿੰਗ ਉਹਦਾ ਨਹੀਂ ਨਿਕਲ ਰਿਹਾ ਹੁੰਦਾ, ਠੀਕ ਹੈ, ਤਾਂ ਕਿਸੇ ਨਾ ਕਿਸੇ ਅਕੋਰਡਿੰਗ ਕਿਸੇ ਨਾ ਕਿਸੇ ਏਡ ਦੀ ਹੈਲਪ ਲੈ ਕੇ ਕੋਰਟਸ ਨੇ ਜਿਹੜੀਆਂ ਫਿਰ ਉਹ ਮੀਨਿੰਗ ਦਿੰਦੀਆਂ ਨੇ। ਅਗਰ ਤਾਂ ਮੀਨਿੰਗ ਉਹਦਾ ਨਿਕਲਦਾ ਠੀਕ ਹੈ, ਅਗਰ ਨਹੀਂ ਤਾਂ ਮੀਨਿੰਗ ਨੂੰ ਕੰਸਟਰਕਟ ਕਰਨਾ ਪੈਂਦਾ। ਇਹ ਕੰਸਟਰਕਸ਼ਨ ਹੁੰਦੀ ਹੈ, ਆਪਾਂ ਪੜਾਂਗੇ ਐਗਜ਼ਾਮਪਲ ਦੇ ਥਰੂ ਵੀ ਇਹਨਾਂ ਚੀਜ਼ਾਂ ਨੂੰ ਡਿਫਾਈਨ ਕਰਾਂਗੇ। ਮੈਂ ਤੁਹਾਨੂੰ ਕੇਸ ਜਦੋਂ ਆਪਾਂ ਕੇਸ ਪੜਾਂਗੇ ਨਾ, ਕੇਸ ਲਾਜ਼ ਦੇ ਜਦੋਂ ਆਵਾਂਗੇ ਪ੍ਰੋਪਰ ਕੇਸ ਲਾਜ਼ ਦੇ ਉੱਤੇ, ਕਿਉਂਕਿ ਜਿਹੜਾ ਸਬਜੈਕਟ ਹੈ ਬੇਸਿਕ ਕੇਸ ਲਾਜ਼ ਦੇ ਉੱਤੇ ਆ, ਤਾਂ ਤੁਹਾਡੇ ਉਹ ਮੀਨਿੰਗ ਉੱਥੇ ਕਲੀਅਰ ਹੁੰਦੇ ਜਾਣਗੇ, ਠੀਕ ਹੈ। ਬਸ ਤੁਸੀਂ ਸਿਰਫ ਇੰਨਾ ਡਿਫਰੈਂਸ ਸਮਝੋ ਕਿ ਵਰਡਸ ਦਾ ਮੀਨਿੰਗ ਹੈ ਜਿਹੜਾ ਇੰਟਰਪ੍ਰੀਟੇਸ਼ਨ ਦੇ ਵਿੱਚ ਉਹ ਡਿਟਰਮਾਈਨ ਕੀਤਾ ਜਾਂਦਾ, ਠੀਕ ਹੈ, ਕਿਆ ਮੀਨਿੰਗ ਹੈ, ਤੇ ਕੰਸਟਰਕਸ਼ਨ ਦੇ ਵਿੱਚ ਮੀਨਿੰਗ ਹੈ ਜਿਹੜਾ ਉਹ ਅਸਾਈਨ ਕੀਤਾ ਜਾਂਦਾ ਖੁਦ ਕੋਰਸ ਉਸ ਵਰਡ ਨੂੰ ਮੀਨਿੰਗ ਜਾਂ ਉਸ ਫਰੇਜ਼ ਨੂੰ ਮੀਨਿੰਗ ਦਿੰਦੀਆਂ ਨੇ, ਠੀਕ ਹੈ।
ਆਪਣੀ ਮਰਜ਼ੀ ਨਾਲ ਨਹੀਂ ਦੇਖਦੇ ਉਹ ਵੀ ਆਬਜੈਕਟ ਨੂੰ ਦੇਖ ਕੇ ਲੈਜਿਸਲੇਚਰ ਦੀ ਇੰਟੈਂਸ਼ਨ ਨੂੰ ਦੇਖ ਕੇ ਬਸ ਮੀਨਿੰਗ ਦਾ ਵਰਡ ਨੂੰ ਮੀਨਿੰਗ ਦਿੱਤਾ ਜਾਂਦਾ ਦੂਸਰਾ ਉਹਨਾਂ ਦਾ ਮੀਨਿੰਗ ਡਿਸਾਈਡ ਕੀਤਾ ਜਾਂਦਾ ਕਿ ਹਾਂ ਇਹ ਮੀਨਿੰਗ ਨਿਕਲੇਗਾ ਸਿਰਫ ਇਹ ਬੇਸਿਕ ਇੱਕ ਡਿਫਰੈਂਸ ਹੈ ਕੰਸਟਰਕਸ਼ਨ ਤੇ ਇੰਟਰਪ੍ਰੀਟੇਸ਼ਨ ਦੇ ਕਲੀਅਰ ਹੈ ਲੈਜਿਸਲੇਚਰ ਦੀ ਇੰਟੈਂਸ਼ਨ ਆਪਾਂ ਨੂੰ ਜੋ ਐਕਟ ਹੈਗੇ ਨੇ ਹਨਾ ਉਹਦੇ ਵਿੱਚ ਜੋ ਲਿਖਿਆ ਉਹਨੂੰ ਪੜ੍ਹ ਕੇ ਪਤਾ ਚੱਲੂ ਜੋ ਵਰਡਿੰਗ ਜੋ ਪਾਰਲੀਮੈਂਟ ਨੇ ਉੱਥੋਂ ਹੀ ਆਪਾਂ ਨੂੰ ਇੰਟੈਂਸ਼ਨ ਆ ਜਿਹੜੀ ਉਹ ਪਤਾ ਚੱਲਦੀ ਆ ਇਹ ਮੈਂ ਆਲਰੇਡੀ ਤੁਹਾਨੂੰ ਕਰਾ ਦਿੱਤੀ ਆ ਇੰਨਾ ਕੁਝ ਜ਼ਿਆਦਾ ਹੈ ਨਹੀਂ ਸਿੰਪਲੀ ਕਿੰਨੇ ਸਾਰੇ ਕੇਸ ਲਾਜ਼ ਨੇ ਸਭ ਦੇ ਵਿੱਚ ਇਹੀ ਚੀਜ਼ ਮੈਂਸ਼ਨ ਕੀਤੀ ਗਈ ਆ ਕਿ ਜਿਹੜੀ ਲੈਜਿਸਲੇਚਰ ਦੀ ਵਰਡਿੰਗ ਆ ਉਹਨੂੰ ਦੇਖਦੇ ਹੋਏ ਹੀ ਮੀਨਿੰਗ ਹੈ ਜਿਹੜਾ ਉਹ ਡਿਸਾਈਡ ਕੀਤਾ ਜਾਂਦਾ ਹੈ ਇੰਟੈਂਸ਼ਨ ਹੈ ਜਿਹੜੀ ਲੈਜਿਸਲੇਚਰ ਦੀ ਡਿਸਾਈਡ ਹੁੰਦੀ ਜਿਹੜੇ ਵਰਡ ਜਿਹੜੇ ਤੋਂ ਯੂਜ਼ ਕੀਤੇ ਗਏ ਨੇ ਠੀਕ ਹੈ ਚਲੋ ਹੁਣ ਆਪਾਂ ਜਿਹੜਾ ਆਬਜੈਕਟ ਇੱਕ ਵਾਰ ਆਬਜੈਕਟ ਕਰ ਲਈਏ ਹਨਾ ਕਿ ਆਬਜੈਕਟ ਕੀ ਹੋ ਗਿਆ ਜਦੋਂ ਇੰਟਰਪ੍ਰੀਟੇਸ਼ਨ ਕੀਤੀ ਜਾਂਦੀ ਹੈ ਇੰਟਰਪ੍ਰੀਟੇਸ਼ਨ ਕੋਰਸ ਆਪਣੇ ਸ਼ੌਕ ਨਾਲ ਥੋੜੀ ਕਰਦੀਆਂ ਨੇ ਹਨਾ ਕੀ ਹੁੰਦਾ ਇੰਟਰਪ੍ਰੀਟੇਸ਼ਨ ਕਿਸ ਚੀਜ਼ ਲਈ ਕੀਤੀ ਜਾਂਦੀ ਹੈ ਜਦੋਂ ਕੋਈ ਸਭ ਤੋਂ ਪਹਿਲਾਂ ਤਾਂ ਆਪਣੇ ਕੋਲ ਇੱਕੋ ਚੀਜ਼ ਆਉਂਦੀ ਹੈ ਠੀਕ ਹੈ ਤੇ ਜਦੋਂ ਕੋਈ ਐਂਬੀਗੁਇਟੀ ਆ ਜਾਂਦੀ ਹੈ ਜਦੋਂ ਦੋ ਜਾਂ ਦੋ ਤੋਂ ਵੱਧ ਮੀਨਿੰਗ ਨਿਕਲਦੇ ਹੋਣ ਜਾਂ ਮੀਨਿੰਗ ਕਲੀਅਰ ਨਾ ਹੋ ਤਾਂ ਕੀ ਹੈ ਐਂਬੀਗੁਇਟੀ ਨੂੰ ਦੂਰ ਕਰਨ ਲਈ ਅਨਸਰਟੇਨਿਟੀ ਨੂੰ ਦੂਰ ਕਰਨ ਲਈ ਇੰਟਰਪ੍ਰੀਟੇਸ਼ਨ ਹੈ ਜਿਹੜੀ ਉਹ ਹੁੰਦੀ ਹੈ ਉਸ ਤੋਂ ਬਾਅਦ ਸੈਕਿੰਡ ਕੀ ਹੋ ਗਿਆ ਇਹ ਲੈਜਿਸਲੇਚਰ ਦੀ ਇੰਟੈਂਸ਼ਨ ਪਤਾ ਕਰਨ ਲਈ ਇੰਟਰਪ੍ਰੀਟੇਸ਼ਨ ਹੁੰਦੀ ਹੈ ਮਤਲਬ ਉਹਦਾ ਆਬਜੈਕਟ ਕੀ ਹੋ ਗਿਆ ਲੈਜਿਸਲੇਚਰ ਦੀ ਇੰਟੈਂਸ਼ਨ ਨੂੰ ਜਾਣਨਾ ਠੀਕ ਹੈ ਥਰਡ ਕੀ ਹੋ ਗਿਆ ਕਿ ਪਬਲਿਕ ਇੰਟਰਸਟ ਨੂੰ ਐਡਵਾਂਸ ਕਰਨਾ ਮਤਲਬ ਜ਼ਿਆਦਾ ਤੋਂ ਜ਼ਿਆਦਾ ਪਬਲਿਕ ਲੋਕਾਂ ਦਾ ਜਿਹੜਾ ਫਾਇਦਾ ਹੈ ਇਸ ਤਰੀਕੇ ਦੀ ਇੰਟਰਪ੍ਰੀਟੇਸ਼ਨ ਕੀਤੀ ਜਾਵੇ ਕਿ ਲੋਕਾਂ ਦਾ ਫਾਇਦਾ ਹੈ ਜਿਹੜਾ ਉਹਦੇ ਵਿੱਚ ਪਬਲਿਕ ਦਾ ਫਾਇਦਾ ਜਿਹੜਾ ਉਹ ਜ਼ਿਆਦਾ ਹੋ ਸਕੇ ਮਤਲਬ ਪਬਲਿਕ ਦਾ ਫਾਇਦਾ ਇਨ ਦਾ ਸੈਂਸ ਕਿ ਉਹ ਲੋਕਾਂ ਦੇ ਫੇਵਰ ਦੇ ਵਿੱਚ ਪਬਲਿਕ ਦੇ ਫੇਵਰ ਦੇ ਵਿੱਚ ਹੋਵੇ ਜਿਹੜੀ ਵੀ ਇੰਟਰਪ੍ਰੀਟੇਸ਼ਨ ਹੋਵੇ ਠੀਕ ਹੈ ਮਤਲਬ ਉਹਨਾਂ ਦੇ ਅਗੇਂਸਟ ਨਾ ਹੋਵੇ ਅੱਗੇ ਆਪਣੇ ਕੋਲ ਆਉਂਦਾ ਪਾਰਟਸ ਆਫ ਸਟੈਚੂਟ ਹੁਣ ਇੱਕ ਸਟੈਚੂਟ ਦੇ ਪਾਰਟਸ ਕਿਹੜੇ ਕਿਹੜੇ ਹੁੰਦੇ ਨੇ ਆਲਰੇਡੀ ਆਪਾਂ ਡਿਸਕਸ ਕਰ ਚੁੱਕੇ ਹਾਂ ਸ਼ਾਰਟ ਟਾਈਟਲ ਲੌਂਗ ਟਾਈਟਲ ਹਨਾ ਚਲੋ ਸਿੰਪਲੀ ਆਪਾਂ ਚੱਲਦੇ ਹਾਂ ਸ਼ਾਰਟ ਟਾਈਟਲ ਕਿਹੜਾ ਹੋ ਗਿਆ ਦੇਖੋ ਸ਼ਾਰਟ ਟਾਈਟਲ ਆਰਟੀਕਲ ਜਿਹੜਾ 1 ਸਭ ਤੋਂ ਪਹਿਲਾਂ ਹਰ ਇੱਕ ਐਕਟ ਦੇ ਵਿੱਚ ਹੁੰਦਾ ਹਨਾ ਸ਼ਾਰਟ ਟਾਈਟਲ ਐਂਡ ਦਾ ਐਕਸਟੈਂਟ ਜਿਹੜਾ ਦਿੱਤਾ ਹੁੰਦਾ ਤੇ ਸ਼ਾਰਟ ਟਾਈਟਲ ਜਿਹੜਾ ਨਾਮ ਦਿੱਤਾ ਹੁੰਦਾ ਦ ਤੋਂ ਕਰਕੇ ਸ਼ੁਰੂ ਹੋਏਗਾ ਹਮੇਸ਼ਾ ਨਾਮ ਠੀਕ ਹੈ ਤੇ ਐਂਡ ਦੇ ਵਿੱਚ ਕੀ ਹੁੰਦਾ ਈਅਰ ਦਾ ਨਾਮ ਹੁੰਦਾ ਉਹ ਸ਼ਾਰਟ ਟਾਈਟਲ ਹੁੰਦਾ ਅਗਰ ਸ਼ਾਰਟ ਟਾਈਟਲ ਦੇ ਵਿੱਚ ਤੁਸੀਂ ਈਅਰ ਮੈਂਸ਼ਨ ਨਹੀਂ ਕਰਦੇ ਤਾਂ ਉਹ ਸ਼ਾਰਟ ਟਾਈਟਲ ਨਹੀਂ ਮੰਨਿਆ ਜਾਊਗਾ ਠੀਕ ਹੈ ਤੇ ਲੌਂਗ ਟਾਈਟਲ ਕਿਹੜਾ ਹੁੰਦਾ ਜਿਹੜਾ ਐਨ ਐਕਟ ਕਰਕੇ ਸ਼ੁਰੂ ਹੁੰਦਾ ਠੀਕ ਹੈ ਐਨ ਐਕਟ ਟੂ ਕੰਸੋਲੀਡੇਟ ਐਂਡ ਅਮੈਂਡ ਦ ਲਾਅ ਰਿਲੇਟਿੰਗ ਟੂ ਕ੍ਰਿਮੀਨਲ ਪ੍ਰੋਸੀਜਰ ਇਹ ਕਿਹੜੇ ਐਕਟ ਕਿਹੜੇ ਐਕਟ ਵਿੱਚ ਕਿਹਾ ਗਿਆ ਦ ਕੋਡ ਆਫ ਕ੍ਰਿਮੀਨਲ ਪ੍ਰੋਸੀਜਰ ਹੈ ਜਿਹੜਾ ਉਹਦੇ ਨਾਲ ਨੀਚੇ ਠੀਕ ਹੈ ਇਹ ਚੀਜ਼ ਮੈਂਸ਼ਨ ਕੀਤੀ ਗਈ ਹੋਊਗੀ ਜਦੋਂ ਤੁਸੀਂ ਬੇਅਰ ਐਕਟ ਦੇਖੋਗੇ ਨਾ ਸਟਾਰਟਿੰਗ ਦੇ ਵਿੱਚ ਨਾਮ ਹੋਏਗਾ ਐਕਟ ਦਾ ਠੀਕ ਹੈ ਫਰੰਟ ਤੇ ਨੀਚੇ ਲਿਖਿਆ ਹੋਏਗਾ ਐਨ ਐਕਟ ਕਰਕੇ ਕੋਈ ਵੀ ਐਕਟ ਦੇਖੋ ਜਿਹਦੇ ਨੀਚੇ ਇਹ ਚੀਜ਼ ਮੈਂਸ਼ਨ ਹੈ ਕੀਤੀ ਗਈ ਹੈ ਐਨ ਐਕਟ ਕਰਕੇ ਤਾਂ ਇਟ ਮੀਨਸ ਦਿਸ ਇਜ਼ ਦਾ ਲੌਂਗ ਟਾਈਟਲ ਆਫ ਦਾ ਐਕਟ ਨੈਕਸਟ ਪ੍ਰੀਐਂਬਲ ਪ੍ਰੀਐਂਬਲ ਕਈ ਵਾਰ ਪ੍ਰੀਐਂਬਲ ਦੇ ਵਿੱਚ ਵੇਅਰ ਐਸ ਵਰਡ ਯੂਜ਼ ਕੀਤਾ ਗਿਆ ਹੁੰਦਾ ਹੈ ਕਈ ਵਾਰ ਨਹੀਂ ਵੀ ਯੂਜ਼ ਕੀਤਾ ਗਿਆ ਹੁੰਦਾ ਠੀਕ ਹੈ ਤਾਂ ਸੋਰੀ ਪ੍ਰੀਐਂਬਲ ਵਰਡ ਪ੍ਰੀਐਂਬਲ ਵਰਡ ਯੂਜ਼ ਕੀਤਾ ਗਿਆ ਹੁੰਦਾ ਹੈ ਕਈ ਵਾਰ ਨਹੀਂ ਕੀਤਾ ਗਿਆ ਹੁੰਦਾ ਪਰ ਵੇਅਰ ਐਸ ਤੋਂ ਸ਼ੁਰੂ ਹੁੰਦੀ ਹੈ ਠੀਕ ਹੈ ਜਸਟ ਐਕਟ ਦਾ ਨਾਮ ਹੁੰਦਾ ਜਦੋਂ ਆਪਾਂ ਸਟਾਰਟ ਕਰਦੇ ਹਾਂ ਐਕਟ ਠੀਕ ਹੈ ਉਹਦੇ ਨੀਚੇ ਇੱਕ ਹੋਰ ਲਿਖਿਆ ਹੁੰਦਾ ਐਕਟ ਨੰਬਰ 4 ਵਗੈਰਾ ਹਨਾ ਕਿਸੇ ਵੀ ਕਿਸੇ ਈਅਰ ਦੇ ਵਿੱਚ ਉਹ ਪਾਸ ਕੀਤਾ ਗਿਆ ਤੇ ਉਸ ਤੋਂ ਇਲਾਵਾ ਫਿਰ ਨੀਚੇ ਉਹਦੇ ਪ੍ਰੀਐਂਬਲ ਹੁੰਦੀ ਹੈ ਹਮੇਸ਼ਾ ਠੀਕ ਹੈ ਇਹ ਪ੍ਰੀਐਂਬਲ ਬਹੁਤ ਹੈਲਪਫੁਲ ਹੁੰਦੀ ਹੈ ਕਿਸੇ ਲੈਜਿਸਲੇਚਰ ਦਾ ਇੰਟੈਂਸ਼ਨ ਪਤਾ ਕਰਨ ਲਈ ਇਸ ਤੋਂ ਬਾਅਦ ਮਾਰਜਨਲ ਨੋਟਸ ਹੁੰਦੇ ਨੇ ਮਾਰਜਨਲ ਨੋਟਸ ਕਿਹੜੇ ਹੁੰਦੇ ਨੇ ਜਿਹੜੇ ਉਹ ਕਿਸੇ ਵੀ ਐਕਟ ਦੇ ਵਿੱਚ ਸਾਈਡ ਤੇ ਦਿੱਤੇ ਹੁੰਦੇ ਨੇ ਜ਼ਰੂਰੀ ਨਹੀਂ ਹੁੰਦਾ ਹਰ ਇੱਕ ਉਹਦੇ ਵਿੱਚ ਹੋਣ ਇਹ ਅਲੱਗ ਤੋਂ ਦਿੱਤੇ ਗਏ ਹੁੰਦੇ ਨੇ ਜਿਹੜੇ ਮਾਰਜਨਲ ਨੋਟਸ ਨੇ ਇਹ ਜਦੋਂ ਡਰਾਫਟਿੰਗ ਹੁੰਦੀ ਹੈ ਨਾ ਉਦੋਂ ਐਡ ਕੀਤੇ ਜਾਂਦੇ ਨੇ ਜਿਹੜਾ ਓਰੀਜਨਲ ਐਕਟ ਪਾਰਲੀਮੈਂਟ ਪਾਸ ਕਰਦੀ ਹੈ ਉਹਦੇ ਵਿੱਚ ਮਾਰਜਨਲ ਨੋਟਸ ਨਹੀਂ ਹੁੰਦੇ ਕਿਉਂਕਿ ਇਹ ਡਰਾਫਟਮੈਨ ਦੁਆਰਾ ਪਾਏ ਜਾਂਦੇ ਨੇ ਇਸ ਤੋਂ ਇਲਾਵਾ ਹੈਡਿੰਗਸ ਹੈਡਿੰਗਸ ਵੀ ਸਟੈਚੂਟ ਦਾ ਪਾਰਟ ਹੁੰਦੇ ਨੇ ਹੈਡਿੰਗਸ ਕਿਹੜੇ ਹੁੰਦੇ ਨੇ ਆਹ ਦੇਖੋ ਜਿਵੇਂ ਮੈਂ ਲਿਖਿਆ ਹੋਇਆ ਉਰੇ ਤੁਹਾਨੂੰ ਐਗਜ਼ਾਮਪਲ ਦਿੱਤੀ ਹੋਈ ਹੈ ਠੀਕ ਹੈ ਜਿਵੇਂ ਇਹ ਕੀ ਹੋ ਗਿਆ
ਇੰਡੀਅਨ ਕੰਟਰੈਕਟ ਐਕਟ ਦੀ ਐਗਜ਼ਾਮਪਲ ਹੈ ਚੈਪਟਰ 1 ਦੇ ਵਿੱਚ ਆ ਹੈਡਿੰਗ ਦਿੱਤਾ ਹੋਇਆ ਆਫ ਕਮਿਊਨੀਕੇਸ਼ਨ ਐਕਸੈਪਟੈਂਸ ਐਂਡ ਰੈਵੋਕੇਸ਼ਨ ਆਫ ਪ੍ਰਪੋਜ਼ਲ ਟੂ ਤੇ ਉਸ ਤੋਂ ਬਾਅਦ ਸੈਕਸ਼ਨ 3 ਸਟਾਰਟ ਹੁੰਦਾ ਜਿਹਦਾ ਹੈਡਿੰਗ ਹੈ ਕਮਿਊਨੀਕੇਸ਼ਨ ਐਕਸੈਪਟੈਂਸ ਐਂਡ ਰੈਵੋਕੇਸ਼ਨ ਚਾਹੇ ਉਹ ਸੈਕਸ਼ਨ ਦੇ ਨਾਲ ਕੋਈ ਹੈਡਿੰਗ ਪਾ ਰੱਖਿਆ ਚਾਹੇ ਉਹ ਗਰੁੱਪ ਆਫ ਸੈਕਸ਼ਨਸ ਦਾ ਕੋਈ ਹੈਡਿੰਗ ਹੈ ਜਿਵੇਂ ਸੈਕਸ਼ਨ 3 ਤੋਂ ਬਾਅਦ ਅੱਗੇ ਵੀ ਸੈਕਸ਼ਨਸ ਨੇ ਹਨਾ ਉਹ ਇਸ ਹੈਡਿੰਗ ਦੇ ਅੰਡਰ ਆਉਂਦੇ ਨੇ ਉਹ ਠੀਕ ਹੈ ਇਹ ਵੀ ਇਹਨੂੰ ਵੀ ਹੈਡਿੰਗ ਕਹਾਂਗੇ ਆਪਾਂ ਤੇ ਜਿਹੜਾ ਸੈਕਸ਼ਨ ਦੇ ਨਾਲ ਪਾਇਆ ਹੁੰਦਾ ਇਹਨੂੰ ਵੀ ਹੈਡਿੰਗ ਕਹਾਂਗੇ ਠੀਕ ਹੈ ਹੈਡਿੰਗ ਕੈਨ ਬੀ ਆਫ ਵਨ ਸੈਕਸ਼ਨ ਔਰ ਇਟ ਕੈਨ ਬੀ ਆਫ ਗਰੁੱਪ ਆਫ ਸੈਕਸ਼ਨ ਉਸ ਤੋਂ ਬਾਅਦ ਇਲਸਟ੍ਰੇਸ਼ਨਸ ਆਉਂਦੀਆਂ ਨੇ ਤੁਹਾਨੂੰ ਪਤਾ ਹੀ ਹੈ ਹਰੀ ਕੈਕਟ ਤੁਸੀਂ ਬੇਅਰ ਐਕਟ ਪੜ੍ਹਦੇ ਹੀ ਹੋ ਹਨਾ ਉਹਦੇ ਵਿੱਚ ਐਗਜ਼ਾਮਪਲਸ ਵਾਧੂ ਹੁੰਦੀਆਂ ਨੇ ਤੁਸੀਂ ਕੰਟਰੈਕਟ ਵੀ ਪੜ੍ਹਿਆ ਆਈਪੀਸੀ ਵੀ ਪੜ੍ਹਿਆ ਹਨਾ ਜਦੋਂ ਕੋਈ ਐਗਜ਼ਾਮਪਲ ਦਿੱਤੀ ਹੋਈ ਹੁੰਦੀ ਆ ਹਨਾ ਤਾਂ ਉਹਨੂੰ ਇਲਸਟ੍ਰੇਸ਼ਨ ਦੇ ਵਿੱਚ ਲਿਖਿਆ ਗਿਆ ਹੁੰਦਾ ਐਗਜ਼ਾਮਪਲ ਨੂੰ ਐਗਜ਼ਾਮਪਲ ਕਰਕੇ ਵੀ ਲਿਖਿਆ ਹੁੰਦਾ ਤੇ ਇਲਸਟ੍ਰੇਸ਼ਨਸ ਨੇ ਜਿਹੜੀਆਂ ਉਹ ਵੀ ਐਗਜ਼ਾਮਪਲ ਦੇ ਤੌਰ ਤੇ ਹੀ ਆਉਂਦੀਆਂ ਨੇ ਜਿਵੇਂ ਦੇਖੋ ਇੰਡੀਅਨ ਕੰਟਰੈਕਟ ਐਕਟ ਸੈਕਸ਼ਨ 21 ਦਾ ਇਫੈਕਟ ਆਫ ਮਿਸਟੇਕ ਆਫ ਲਾ ਇਹਦੀ ਇਲਸਟ੍ਰੇਸ਼ਨ ਦਿੱਤੀ ਹੋਈ ਹੈ ਇਹ ਠੀਕ ਹੈ ਦੇਖੋ ਬੇਟੇ ਜਿਹੜੇ ਮੈਂ ਆਹ ਪਾ ਰੱਖਿਆ ਨਾ ਉਰੇ ਠੀਕ ਹੈ ਇਹ ਤੁਹਾਨੂੰ ਐਸਾ ਤੇ ਕੁਝ ਦੇਣ ਦੀ ਜ਼ਰੂਰਤ ਨਹੀਂ ਮੈਂ ਤੁਹਾਨੂੰ ਇਹ ਸਿਰਫ ਇਹ ਸਮਝਾਉਣ ਲਈ ਤੁਹਾਨੂੰ ਮੈਂ ਦੱਸਿਆ ਬਾਕੀ ਤੁਹਾਨੂੰ ਇਹਦੇ ਨੋਟਸ ਨੇ ਜਿਹੜੇ ਮੈਂ ਦੇ ਦਾਂਗੀ ਠੀਕ ਹੈ ਇਹ ਸਿਰਫ ਸਮਝਣ ਲਈ ਹੈ ਕਿ ਇਲਸਟ੍ਰੇਸ਼ਨ ਕਿਹਨੂੰ ਕਹਿੰਦੇ ਨੇ ਜਾਂ ਹੈਡਿੰਗ ਕਿਹੜੇ ਹੁੰਦੇ ਨੇ ਮਾਰਜਨਲ ਨੋਟਸ ਕਿਹੜੇ ਹੁੰਦੇ ਨੇ ਕਿਉਂਕਿ ਤੁਹਾਡੇ ਕੋਲ ਕਈਆਂ ਕੋਲ ਬੇਅਰ ਐਕਟ ਇਸ ਟਾਈਮ ਹੋਣਗੇ ਕਈ ਨਹੀਂ ਹੋਣਗੇ ਕਈ ਹਨਾ ਰਜਾਈਆਂ 'ਚ ਵੀ ਬੈਠੇ ਹੋਣਗੇ ਵੀ ਕਿਹੜਾ ਉੱਠ ਕੇ ਬੁੱਕ ਚੱਕੂਗਾ ਠੀਕ ਹੈ ਠੰਡ ਬਹੁਤ ਹੈ ਤੇ ਇਸ ਕਰਕੇ ਇਹ ਮੈਂ ਨਾ ਉਰੀ ਪਾ ਦਿੱਤਾ ਕਿ ਤਾਂ ਕਿ ਤੁਸੀਂ ਦੇਖ ਲਓ ਤੁਹਾਨੂੰ ਪਤਾ ਚੱਲੇ ਵੀ ਇਹ ਚੀਜ਼ ਨੂੰ ਇਹ ਚੀਜ਼ ਕਹੀ ਜਾਂਦੀ ਹੈ ਠੀਕ ਹੈ ਇਸ ਤੋਂ ਬਾਅਦ ਐਕਸਪਲੇਨੇਸ਼ਨਸ ਵੀ ਕਿਸੇ ਐਕਟ ਨੂੰ ਡਿਫਾਈਨ ਕਰਦੀਆਂ ਨੇ ਪੂਰੀ ਤਰੀਕੇ ਨਾਲ ਠੀਕ ਹੈ ਕੋਈ ਕਿਸੇ ਸੈਕਸ਼ਨ ਨੂੰ ਪਰਟੀਕੂਲਰਲੀ ਠੀਕ ਹੈ ਉਹਦੀ ਇੱਕ ਅਗਰ ਕੋਈ ਚੀਜ਼ ਸੈਕਸ਼ਨ ਦੇ ਵਿੱਚ ਕੋਈ ਰਹਿ ਗਈ ਹੁੰਦੀ ਹੈ ਹਨਾ ਜਾਂ ਫਿਰ ਕੁਛ ਕਿਸੇ ਚੀਜ਼ ਦੇ ਵਿੱਚ ਕੁਛ ਲੱਗ ਰਿਹਾ ਕਿ ਕੋਈ ਚੀਜ਼ ਛੁੱਟੀ ਹੈ ਜਾਂ ਫਿਰ ਉਸਦੇ ਮੀਨਿੰਗ ਨੂੰ ਹੋਰ ਕਲੀਅਰ ਕਰਨ ਲਈ ਐਕਸਪਲੇਨੇਸ਼ਨ ਹੈ ਜਿਹੜੀ ਉਹ ਦੇ ਦਿੱਤੀ ਜਾਂਦੀ ਹੈ ਠੀਕ ਹੈ ਪਰਟੀਕੂਲਰ ਐਕਸਪਲੇਨੇਸ਼ਨ ਲਿਖ ਕੇ ਦਿੱਤਾ ਗਿਆ ਹੁੰਦਾ ਠੀਕ ਹੈ ਤਾਂ ਜਿੱਥੇ ਅਗਰ ਇਕੱਲਾ ਸੈਕਸ਼ਨ ਦਿੱਤਾ ਅਗਰ ਇਸ ਤੋਂ ਮੀਨਿੰਗ ਕਲੀਅਰ ਨਹੀਂ ਹੋ ਰਿਹਾ ਠੀਕ ਹੈ ਤਾਂ ਉਹਦੀ ਐਕਸਪਲੇਨੇਸ਼ਨ ਨੂੰ ਦੇਖ ਕੇ ਵੀ ਉਸਦੇ ਮੀਨਿੰਗ ਦਾ ਅੰਦਾਜ਼ਾ ਜਿਹੜਾ ਉਹ ਲਗਾਇਆ ਜਾਂਦਾ ਇਸ ਤੋਂ ਬਾਅਦ ਇੰਟਰਪ੍ਰੀਟੇਸ਼ਨ ਕਲੋਜ਼ ਇੰਟਰਪ੍ਰੀਟੇਸ਼ਨ ਕਲੋਜ਼ ਕਿਹੜੀ ਹੁੰਦੀ ਆ ਜਿਹੜੀ ਹਰ ਇੱਕ ਤਕਰੀਬਨ ਹਰ ਇੱਕ ਸੈਕਸ਼ਨ ਨੰਬਰ 2 ਜਾਂ 3 ਹਨਾ ਮਤਲਬ ਜਿੱਥੇ ਡੈਫੀਨੇਸ਼ਨਸ ਪਾ ਕੇ ਲਿਖਿਆ ਹੋਵੇ ਜਾਂ ਇੰਟਰਪ੍ਰੀਟੇਸ਼ਨ ਕਲੋਜ਼ ਲਿਖੀ ਹੋਵੇ ਉਹਦੇ ਵਿੱਚ ਸਿਰਫ ਡੈਫੀਨੇਸ਼ਨ ਹੀ ਹੁੰਦੀਆਂ ਨੇ ਜਿਵੇਂ ਸੈਕਸ਼ਨ 2 ਆਫ ਦਾ ਇੰਡੀਅਨ ਕੰਟਰੈਕਟ ਐਕਟ ਦੇ ਵਿੱਚ ਆ ਸਾਰੀਆਂ ਡੈਫੀਨੇਸ਼ਨ ਦਿੱਤੀਆਂ ਨੇ ਇਹ ਕੀ ਹੈ ਇਹਨੂੰ ਆਪਾਂ ਕੀ ਕਹਾਂਗੇ ਇੰਟਰਪ੍ਰੀਟੇਸ਼ਨ ਕਲੋਜ਼ ਦੇਖੋ ਉਹਦੇ ਅੱਗੇ ਲਿਖਿਆ ਵੀ ਹੋਇਆ ਠੀਕ ਹੈ ਇੰਟਰਪ੍ਰੀਟੇਸ਼ਨ ਕਲੋਜ਼ ਹੀ ਤੁਸੀਂ ਦੇਖੋਗੇ ਉੱਥੇ ਇੰਟਰਪ੍ਰੀਟੇਸ਼ਨ ਕਲੋਜ਼ ਲਿਖਿਆ ਹੋਊ ਕਿਸੇ ਵੀ ਐਕਟ ਦੇਖਿਓ ਚਾਹੇ ਉੱਥੇ ਡੈਫੀਨੇਸ਼ਨ ਲਿਖਿਆ ਹੋਵੇ ਚਾਹੇ ਉੱਥੇ ਇੰਟਰਪ੍ਰੀਟੇਸ਼ਨ ਲਿਖਿਆ ਹੋਵੇ ਠੀਕ ਹੈ ਉਹ ਉਹਦਾ ਮਤਲਬ ਆਪਣੇ ਕੋਲ ਕੀ ਹੁੰਦਾ ਕਿ ਉਹ ਟਰਮਸ ਨੇ ਜਿਹੜੀਆਂ ਇਸ ਉਹਦੇ ਵਿੱਚ ਡਿਫਾਈਨ ਕਰ ਦਿੱਤੀਆਂ ਗਈਆਂ ਨੇ ਕਿ ਐਕਟ ਦੇ ਵਿੱਚ ਆਪਾਂ ਉਹਨਾਂ ਟਰਮਸ ਤੋਂ ਸੇਮ ਮੀਨਿੰਗ ਜੋ ਡੈਫੀਨੇਸ਼ਨ ਦੇ ਵਿੱਚ ਡਿਫਾਈਨ ਕੀਤਾ ਗਿਆ ਉਹ ਵਾਲਾ ਮੀਨਿੰਗ ਆਪਾਂ ਲੈ ਸਕੀਏ ਇਸ ਤੋਂ ਬਾਅਦ ਪੰਕਚੁਏਸ਼ਨ ਦੇਖੋ ਪੰਕਚੁਏਸ਼ਨ ਦੇ ਵਿੱਚ ਬੜਾ ਪੰਕਚੁਏਸ਼ਨ ਦਾ ਬੜਾ ਇੰਪੋਰਟੈਂਸ ਹੁੰਦਾ ਹੈ ਕਿਸੇ ਸੈਂਟੈਂਸ ਦੇ ਵਿੱਚ ਸਪੈਸ਼ਲੀ ਇੰਗਲਿਸ਼ ਦੇ ਵਿੱਚ ਨਾ ਕਿੱਥੇ ਆਪਾਂ ਕੋਮਾ ਲਗਾਉਣਾ ਹੈ ਮੈਮ ਨੈਕਸਟ ਕਲਾਸ ਲੱਗਣੇ ਵਾਲੀ ਹੈ ਓਕੇ ਓਕੇ ਯਾਰ ਐਕਚੁਅਲੀ ਆਪ ਲੋਗੋਂ ਨੇ ਪਹਿਲੇ ਲੇਟ ਉਹ ਜੁਆਇਨ ਕੀਆ ਉਸਕੇ ਬਾਅਦ ਫਿਰ ਇਸ਼ੂ ਹੋ ਗਿਆ ਉਸਕਾ ਨੈਟਵਰਕ ਕਾ ਹਨਾ ਉਹ ਵੀ